न्यूज 18 पंजाब हरियाणा हिमाचल से तुहाडा स्वागत है। तुसी देख रहे हो प्राइम टाइम, मैं हाँ यादविंदर। अज प्राइम टाइम स्टूडियो चो नहीं, सुखदेव सिंह ढींडसा दे घर तो हो रहा, क्योंकि सुखदेव सिंह ढींडसा ने पंजाब की राजनीति च वड्डा धमाका किया, जां कहिए अकाली राजनीति दे अंदर। अकाली दल नूं 2020 च 100 साल पूरे हो जाणगे। ये 100 साल च अकाली दल दीआं प्राप्तियां बहुत ने, अकाली दल का कंट्रीब्यूशन बहुत आ पंजाब दे लई। नाल दी नाल ही समय समय से अकाली दल की लीडरशिप से सवाल खड़े होंदे रहे ने। हुणे सवाल खड़े कीते ने सुखदेव सिंह ढींडसा ने, डिक्टेटर कहा उन्होंने, तानाशाह शब्द वरत्या। इस तो अलावा भी बहुत वड्डे पद्धर से सवाल खड़े होए ने साडे नाल खुद सुखदेव सिंह ढींडसा ने। सुखदेव सिंह ढींडसा का सियासी सफर किवें रहा, प्रकाश सिंह बादल उन्होंने किवें लगते ने, मोदी किवें लगते ने, मजीठिया किवें लगते ने, अकाली दल की सियासत की कुछ हुंदा रहा, सारियां गल्लां होणगियां। प्राइम टाइम साडे नाल जुड़े रहो, ढींडसा साडे नाल ने, गलबात ढींडसा नाल शुरू करदे आ। स्वागत है ढींडसा जी तुहाडा न्यूज 18 पंजाब हरियाणा हिमाचल ते। बहुत बहुत धन्नवाद यादविंदर जी, मेहरबानी तुसीं इत्थे लैके आए, तशरीफ लैके आए हो, धन्नवाद। सब तो पहला यही जी कि गल सी, नाराजगी इतों तक वध गई, क्योंकि मेरे याद आ जो तुम अहद्या तो अस्तीफा दिता, अपनी गल हुंदी सी, इंटरव्यू भी होया, तुसी क्या मैं फिट नहीं हाँ, सेहत फिट नहीं सी तुहाडी, यानी तुसी सेहतयाब नहीं सी। पर उस तो बाद एक सफर आ जिहदे च आके हुण तुसी कहने हो अकाली दल की लीडरशिप डिक्टेटर होगी, एको परिवार की पार्टी है, तो अकाल तख्त ते SGPC च दखल देंदे ने, क्यों? ये मैं नहीं कहना, सारी दुनिया कह रही है। इहदा मतलब यह नहीं कि मैं जिहड़ी डेमोक्रेसी नूं असीं पार्टी नूं डेमोक्रेटिक सिस्टम च लियाउण लई गल कर रहे हां, ओह है कि श्रोमणी अकाली दल एक लहर दे तौर ते आई सी, इहनूं समाजिक कह लो, धार्मिक कह लो, और गुरु घरां नूं आजाद कराउण लई श्रोमणी अकाली दल पैदा होया सी, और बहुत वड्डियां कुरबानियां तों बाद उहनां ने श्रोमणी कमेटी 500 कुरबानी होई सी, उस तो बाद श्रोमणी गुरद्वारा प्रबंधक कमेटी बनी सी। और जदों श्रोमणी अकाली दल हुण इस हालात विच आ जाए कि उन्हां कुरबानियां वाले सारिआं नूं ते उह तो दूर चलिआ जाए, नंबर दो उहदीआं रवायतां ने जिहड़ीआं रीतां ने जिहड़ीआं जिस असूलां ते बणिआ सी उहनूं छड जाए, तां दुख तां जिहड़ी सारी जिंदगी श्रोमणी अकाली दल विच रहिआ होवे बंदे नूं दुख तां हुंदा ही है। तुहानूं की लगदा गा कि उस तो लीडरशिप भड़क चुकी है या अकाली दल ही भड़क चुका है? नहीं, लीडरशिप भड़की अकाली दल, तो अकाली दल नूं देखो, जिहने जिसने किसी ने कोई गल कही, देखो डेमोक्रेटिक पार्टी है, पार्टी के अंदर बैठ के कोई भी बंदा गल कर सकता, पर जे कोई गल करे तो उन्हें बाहर कढ के मारो, उन्हें बाहर कढ दिओ। कई लोग अपने आप घरां विच बैठ गए, जिन्हें कुरबानी वाले मैनू दस दिओ किसी की सार लई होवे, जिन्होंने पंथक मोर्चा च हिस्सा लिया और बहुत बड़ियां कुरबानियां कीतियां, उन्हां दी अज नहीं, तुसीं किन्ने क देख रहे हो जिहड़े श्रोमणी अकाली दल दे हुण ऑफिस बेयर ने, ओह जे किन्ने क ने जिन्हां नूं तुसीं कह सकदे इन्हां ने श्रोमणी अकाली दल लई कुछ कीता, 2-4% हो सकदा। ते तुहाडी इसे गल दे उत्ते जिहड़े सारे चाहे टकसाली लीडर ने चाहे तुसीं, उह लोक सवाल खड़ा कर दिंदे ने कि उदों क्यों नहीं, हुण क्यों बोले हो, जदों इह सारा कुछ हो रिहा सी, ਤੁਸੀਂ ਇਸ ਗੱਲ ਦੇ ਲਈ ਉਹ ਸੰਗਤ ਤੋਂ ਮਾਫੀ ਮੰਗਦੇ ਹੋ ਕਿ ਸਾਡੇ ਤੋਂ ਗਲਤੀ ਹੋ ਗਈ? ਜਾਂ ਤਾਂ ਤੁਸੀਂ ਉਦੋਂ ਬੋਲਣਾ ਸੀ ਜਦੋਂ ਹੁਣ ਬੋਲਦੇ ਹੋ, ਕਹਿੰਦੇ ਹੁਣ ਕਿਉਂ ਬੋਲ ਰਹੇ, ਉਦੋਂ ਬੋਲਦੇ, ਅਸੀਂ ਉਦੋਂ ਜਦੋਂ ਗੜਬੜਾਂ ਹੋ ਰਹੀਆਂ ਸੀ, ਅਸੀਂ ਉਦੋਂ ਬੋਲੇ ਸੀ ਜੀ। ਦੇਖੋ ਪਹਿਲਾਂ ਲੜਾਈ ਲੜੀ ਬਾਦਲ ਸਾਹਿਬ ਨੇ ਦੇ ਹੁੰਦਿਆਂ, ਅਸੀਂ ਜਿੰਨੀ ਦੇਰ ਬਾਦਲ ਸਾਹਿਬ ਦੇ ਨਾਲ ਰਹੇ ਹਾਂ, ਬਾਦਲ ਸਾਹਿਬ ਨੇ ਸਾਨੂੰ ਮਾਣ ਸਤਿਕਾਰ ਵੀ ਦਿੰਦੇ ਰਹੇ ਨੇ, ਇਹਦੇ 'ਚ ਕੋਈ ਦੋ ਰਹੇ ਨਹੀਂ, ਔਰ ਉਹਨਾਂ ਨਾਲ ਮਿਲ ਕੇ ਅਸੀਂ ਬੜੀਆਂ ਜੇਲ੍ਹਾਂ ਕੱਟੀਆਂ, ਔਰ ਐਸੀਆਂ ਜੇਲ੍ਹਾਂ ਵੀ ਕੱਟੀਆਂ ਜਿਹਦੇ 'ਚ ਟਾੜਾ ਵਗੈਰਾ ਲਾ ਕੇ ਸਾਨੂੰ ਅੰਦਰ ਕੀਤਾ ਗਿਆ ਔਰ ਸੋਲਟਰੀ ਕਨਫਾਈਨਮੈਂਟਾਂ 'ਚ ਰੱਖਿਆ ਗਿਆ। ਔਰ ਜਦੋਂ ਬਾਦਲ ਸਾਹਿਬ ਬਹੁਤ ਬੁਰੀ ਤਰ੍ਹਾਂ ਘੇਰੇ ਗਏ ਸੀਗੇ ਅਕਾਲ ਤਖਤ ਸਾਹਿਬ 'ਤੇ, ਉਦੋਂ ਇਹਨਾਂ ਨੂੰ ਗਲਤੀ ਨਾਲ ਜੋ ਇਹਨਾਂ ਦੇ ਉਲਟ ਕੀਤਾ ਜਾ ਰਿਹਾ ਸੀ, ਸਾਨੂੰ ਇਹ ਸੀ ਉਦੋਂ ਵੀ ਕਿ ਇਹਨਾਂ ਨਾਲ ਜਾਤੀ ਕਰ ਰਹੇ ਨੇ, ਕਿਉਂਕਿ ਸਾਰੇ ਇਕੱਠੇ ਹੋ ਕੇ ਕਰ ਰਹੇ ਸੀ, ਅਤੇ ਉਦੋਂ ਵੀ ਇਹਨਾਂ ਨਾਲ ਖੜ੍ਹੇ, ਔਰ ਅਸੀਂ ਪੂਰੀ ਜਨਤਾ ਕਿਉਂਕਿ ਜਾਤੀਆਂ ਦੇ ਖਿਲਾਫ਼ ਸੀ, ਅਸੀਂ ਉਦੋਂ ਵੀ ਅਸੀਂ ਖੜ੍ਹੇ। ਪਹਿਲਾਂ ਮੈਂ ਉਹਦੇ 'ਚ ਇੱਕ ਹੋਰ ਦੱਸਦਾ, ਕਈ ਇਹੋ ਜਿਹੇ ਬੰਦੇ ਮੈਂ ਸੁਣੇ ਨੇ ਕਹਿੰਦੇ ਕਿ ਜੀ ਇੰਨਾ ਕੁਛ ਦਿੱਤਾ, ਇੰਨਾ ਇਹਨਾਂ ਨੂੰ ਅਹੁਦੇ ਦਿੱਤੇ, ਉਹਨਾਂ ਨੇ ਛੱਡਤਾ, ਉਹਨਾਂ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਪੁੱਛੋ ਵੀ ਉਹਨਾਂ ਦੀ ਕੀ ਕੁਰਬਾਨੀ ਹੈ ਜਿਹੜੇ ਸਾਡੇ 'ਤੇ ਸਵਾਲ ਕਰਦੇ ਨੇ, ਸਾਡੀਆਂ ਕੁਰਬਾਨੀਆਂ ਦੇਖ ਲਓ,
मैं तो इंडिपेंडेंट जित के आया सी पार्टी चो दो, इस करके ये नहीं है। मैं चाहना कि पार्टी डेमोक्रेटिक सिस्टम आवे। तुसी कहने पहला क्यों नहीं बोले, पहला बोले सी, अखबारों च भी आया सी, तुहानू भी दस्या सी कि जदों असी असैम्बली बहुत बुरी तरह पार्टी हार गई, अज तक इन्नी बुरी हालत नहीं हुई सी कदे, घट्टो घट अपोजिशन च रहिंदे सी जदों हारदे वी सी, अज अपोजिशन पार्टी भी साडी। पहलां दा मतलब ढिंडसा जी लोग कह रहे ने कि पहलां दा मतलब तुसी अज तों 10-15 साल पहलां जां जदों तों तुहानू लगदा सीगा कि इक परिवार कोले जाण लग गई पार्टी उदों बोलणा सी, बाकियां बारे भी इक तुहाडे बारे नहीं कहिंदे, बाकियां बारे नहीं कहिंदे। परिवार परिवार नाल जाणी वखरी गल सी, हुण तां परिवार विच बैठ के फैसले हुंदे ने, परिवारवादी इहदे जिन्ना चिर बादल प्रधान रहे वड्डे बादल उन्नी देर कोई ऐसी गल नहीं सी कि पैसे गल बिशक करदे हुण, लेकिन उन्होंने हमेशा साडे नाल सलाह करके कोई भी फैसले लेने वो लीडरशिप नाल सलाह करते। लेकिन जो सुखबीर प्रधान बने उदों बाद ये डाउनफॉल आई और उस तो बाद असी हरे और इन्नी बुरी तरह हरे कि अज नहीं तो उदो उदो पार्टी तुसी मेजर जिम्मेवार किनू मानते हो अकाली दल के डिकलाइन लिए कौन जिम्मेवार है? सब तो बड़ सुखबीर मानते हैं, मैं मानता क्योंकि सुखबीर जी की प्रधानगी थले आया हो। मेरे याद है जदों असी सवाल उठाया कोर कमेटी से कि सुखबीर प्रधानगी तो इस्तीफा देना चाहिए, पार्टी हार गई तो उन्होंने कहा जो जित गई सी उदो सुखबीर सिंह बहुत चंगा सी। मैं क्या कुदरती है जो पार्टी जिते तो उदो क्रैडिट भी प्रधान नूं जांदा, जे हारी होगी तो उदो डिसक्रैडिट भी प्रधान नूं जांदा। असी क्या सी उन्होंने नहीं मने, क्यों नहीं मने वो तो उन्होंने पूछो भी क्यों नहीं मने। ਤੁਹਾਨੂੰ ਕੀ ਲੱਗਦਾ ਤੁਹਾਡੀ ਇੱਕ ਅੰਡਰਸਟੈਂਡਿੰਗ ਪ੍ਰਕਾਸ਼ ਸਿੰਘ ਬਾਦਲ ਨਾਲ ਲੰਬੇ ਸਮੇਂ ਰਹੀ ਹੈਗੀ, ਤੁਹਾਡੀ ਹਰ ਗੱਲ ਮੰਨਦੇ ਸੀ ਤੁਸੀਂ ਕਹਿੰਦੇ ਕਿਉਂ ਨਹੀਂ ਮੰਨੇ ਫਿਰ? ਉਦੋਂ ਹੁਣ ਉਸੇ ਤੋਂ ਗੱਲ ਹੈਗੀ ਪਰਿਵਾਰ ਦੀ ਮੰਨੀ ਹੋਣੀ ਆ, ਉਹ ਤਾਂ ਹੁਣ ਉਹੀ ਦੱਸ ਸਕਦੇ, ਮੈਂ ਕੀ ਦੱਸ ਸਕਦਾ ਉਹਨਾਂ ਨੇ ਨਹੀਂ ਮੰਨੇ ਤੇ ਉਦੋਂ ਤੋਂ ਬਾਅਦ ਸਾਡਾ ਡਿਫਰੈਂਸ ਹੋਣੇ ਸ਼ੁਰੂ ਹੋ ਗਏ। ਤੇ ਤੁਹਾਨੂੰ ਲੱਗਦਾ ਸੁਖਬੀਰ ਹੀ ਮੇਜਰ ਤੌਰ ਦੇ ਉੱਤੇ ਤੁਹਾਨੂੰ ਲੱਗਦਾ ਹੈਗਾ ਕਿ? ਮੈਨੂੰ ਇਹ ਲੱਗਦਾ ਜਦੋਂ ਸੁਖਬੀਰ ਕੋਲੇ ਪ੍ਰਧਾਨਗੀ ਆਈ ਹੈ ਉਸ ਤੋਂ ਬਾਅਦ ਡਿਕਲਾਈਨ ਆਉਣਾ ਸ਼ੁਰੂ ਹੋਇਆ। ਇੱਕ ਵਾਰ ਇਹ ਵੀ ਕਿਹਾ ਸੀ ਤੁਸੀਂ ਕਿ ਬਿਕਰਮ ਮਜੀਠੀਆ ਨੂੰ ਕੈਬਨਿਟ ਦੇ ਅਹੁਦੇ ਤੋਂ ਉਤਾਰ ਦੇਣਾ ਚਾਹੀਦਾ, ਇਸ ਤਰ੍ਹਾਂ ਦੀਆਂ ਗੱਲਾਂ ਵੀ ਆਉਂਦੀਆਂ ਨੇ? ਨਹੀਂ, ਮੈਂ ਨਹੀਂ ਕਿਹਾ ਸੀ, ਬਲਕਿ ਬਾਦਲ ਸਾਹਿਬ ਖੁਦ ਚਾਹੁੰਦੇ ਸੀ ਕਿ ਬਿਕਰਮ ਛੱਡ ਦੇ, ਰਿਜ਼ਾਈਨ ਕਰ ਦੇ, ਨਹੀਂ ਕੀਤਾ ਉਹਨੇ, ਉਹ ਤਾਂ ਉਹਨਾਂ ਦੀ ਆਪਣੀ ਸੀ। ਇੱਥੇ ਮਤਲਬ ਮੇਜਰਲੀ ਅਕਾਲੀ ਦਲ 'ਚ ਕਿਹਦੀ ਚੱਲਦੀ ਹੈ? ਤੁਸੀਂ ਤਾਂ ਅਕਾਲੀ ਦਲ ਨੂੰ ਨੇੜਿਓਂ ਦੇਖਿਆ, ਕਿਹਦੀ ਚੱਲਦੀ ਹੈਗੀ ਅੱਜ ਕੱਲ੍ਹ? ਇੱਕ ਮੈਂ ਪਰਿਵਾਰ ਕਿਉਂ ਕਹਿ ਰਿਹਾ, ਮੈਂ ਪਰਿਵਾਰ ਬਾਦ ਨਹੀਂ ਕਹਿ ਰਿਹਾ, ਮੈਂ ਪਰਿਵਾਰ ਇਸ ਕਰਕੇ ਕਹਿ ਰਿਹਾ ਕਿ ਪਰਿਵਾਰ 'ਚ ਵੀ ਕੰਟਰਡਿਕਸ਼ਨਾਂ ਹੋਣਗੀਆਂ ਨਾ। ਤੁਸੀਂ ਕਹਿੰਦੇ ਬਿਕਰਮ ਨੂੰ ਬਾਦਲ ਚਾਹੁੰਦੇ ਸੀ ਰਿਜ਼ਾਈਨ ਕਰਨ, ਮੈਨੂੰ ਇਹ ਲੱਗਦਾ ਨਹੀਂ ਹੋਇਆ, ਫਿਰ ਕਿਉਂ ਨਹੀਂ ਹੋਇਆ? ਮੈਨੂੰ ਇਹ ਲੱਗਦਾ ਕਿ ਬਾਦਲ ਸਾਹਿਬ ਵੱਡੇ ਦਾ ਕੋਈ ਬਹੁਤੀ ਗੱਲ ਰਹੀ ਨਹੀਂ, ਅਤੇ ਬਾਕੀ ਉਹ ਤਿੰਨੇ ਬੈਠ ਕੇ ਫੈਸਲਾ ਜੋ ਕਰਦੇ ਨੇ ਉਹੀ ਹੁੰਦਾ। ਤਿੰਨੇ ਮਤਲਬ ਸੁਖਬੀਰ ਬਾਦਲ, ਹਰਸਿਮਰਤ ਬਾਦਲ ਅਤੇ ਬਿਕਰਮ ਮਜੀਠੀਆ, ਇਹ ਤਿੰਨੇ ਹੀ ਅਕਾਲੀ ਦਲ ਬਾਰੇ ਫੈਸਲਾ ਕਰਦੇ ਨੇ। ਅਤੇ ਮੈਂ ਸੁਣਿਆ ਹੈਗਾ ਕਿ ਤੁਹਾਨੂੰ ਅਪਰੋਚ ਕੀਤਾ ਸੀ ਸੁਖਬੀਰ ਬਾਦਲ ਨੇ ਔਰ ਪ੍ਰਕਾਸ਼ ਸਿੰਘ ਬਾਦਲ ਵੀ ਪਿਛਲੇ ਦਿਨਾਂ 'ਚ ਅਪਰੋਚ ਕਰਦੇ ਰਹੇ, ਮਨਾਉਣ ਦੀਆਂ ਕੋਸ਼ਿਸ਼ਾਂ ਹੋਈਆਂ? ਨਹੀਂ ਨਹੀਂ, ਮੈਨੂੰ ਕਿਵੇਂ ਕੋਸ਼ਿਸ਼ਾਂ ਹੋਈਆਂ, ਕੌਣ ਆਇਆ ਤੁਹਾਡੇ ਕੋਲ? ਨਹੀਂ, ਮੇਰੇ ਕੋਲ ਵੱਡੇ ਬਾਦਲ ਸਾਹਿਬ ਆਏ ਸੀਗੇ ਜਦੋਂ ਮੈਂ ਰਿਜ਼ਾਈਨ ਕੀਤਾ, ਜਦੋਂ ਅਹੁਦਿਆਂ ਤੋਂ ਰਿਜ਼ਾਈਨ ਕੀਤਾ ਪਹਿਲਾਂ ਤੋਂ, ਉਸ ਤੋਂ ਬਾਅਦ ਸੁਖਬੀਰ ਵੀ ਆਏ ਸੀ, ਬਿਕਰਮ ਵੀ ਆਏ ਸੀ, ਕੋਈ ਇਹ ਨਹੀਂ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰਾ ਮੁਸ਼ਕਿਲ ਹੁਣ ਚੱਲਣਾ ਮੁਸ਼ਕਿਲ ਹੈ, ਇਸ ਕਰਕੇ ਮੈਂ ਕਹਿੰਦਾ। ਕੀ ਕਿਹਾ ਸੁਖਬੀਰ ਬਾਦਲ, ਕਿਉਂਕਿ ਜਦੋਂ ਤੁਸੀਂ ਉਹਨਾਂ ਤੇ ਕਿਹਾ ਕਿ ਪਰਿਵਾਰ ਦੀ ਪਾਰਟੀ ਹੈ, ਸੁਖਬੀਰ ਬਾਦਲ ਨੂੰ ਜਦੋਂ ਪੁੱਛਿਆ ਜਾਂਦਾ ਤੁਹਾਡੇ ਬਾਰੇ, ਉਹ ਕਹਿੰਦੇ ਮੇਰੇ ਪਿਤਾ ਸਮਾਨ ਨੇ। ਨਹੀਂ ਉਹਨਾਂ, ਮੈਂ ਕਹਿ ਰਿਹਾ ਕਿ ਉਦੋਂ ਕੀ ਗੱਲਾਂ ਹੋਈਆਂ ਜਦੋਂ ਤੁਹਾਡੇ ਕੋਲ ਘਰ ਆਏ, ਗੱਲਾਂ ਕੀ ਹੋਈਆਂ ਸੀ, ਕੀ ਕਿਹਾ ਸੀ? ਨਹੀਂ, ਇਹ ਵੀ ਕਿਹਾ ਉਹਨਾਂ ਨੇ, ਉਹਦੇ 'ਚ ਕੋਈ ਦੋਰਾਇਆ ਨਹੀਂ ਕਿ ਅਸੀਂ ਮਾਫ਼ੀ ਮੰਗਣ ਨੂੰ ਤਿਆਰ ਹਾਂ ਜੇ ਕੋਈ ਗਲਤੀ ਹੋਈ ਹੈ। ਅਤੇ ਮੈਂ ਕਿਹਾ ਜੀ ਹੁਣ ਮੈਂ ਤਾਂ ਛੱਡ ਚੁੱਕਿਆ, ਮੇਰਾ ਤਾਂ ਹੁਣ ਸਵਾਲ ਨਹੀਂ ਪੈਂਦਾ, ਇੰਨੀ ਗੱਲ ਹੋਈ ਸੀ। ਤੁਸੀਂ ਇੰਨਾ ਐਕਸਟ੍ਰੀਮ ਸਟੈਪ ਕਿਉਂ ਪੁੱਟਿਆ? ਕਿਉਂਕਿ ਉਦੋਂ ਐਂ ਲੱਗਦਾ ਸੀ ਸ਼ਾਇਦ ਤੁਸੀਂ ਸਰਗਰਮ ਸਿਆਸਤ ਨਹੀਂ ਕਰੋਗੇ, ਪਰ ਤੁਸੀਂ ਦੁਬਾਰਾ ਸਰਗਰਮ ਸਿਆਸਤ 'ਚ ਪੈਰ ਧਰਿਆ ਗਾ। ਉਹਦਾ ਕਾਰਨ ਹੈ ਜੀ ਕਿ ਜੇ ਜਿਸ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰ੍ਹਾਂ ਦੇ ਲੀਡਰ ਰਹੇ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਸੀ, ਮੈਂ ਸਮਝਦਾ ਕਿ ਪੰਜਾਬ ਨੂੰ ਅੱਜ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਕਾਂਗਰਸ ਦੀ ਜੋ ਹਾਲਤ ਹੋ ਗਈ ਸਰਕਾਰ ਦੀ ਤੁਹਾਡੇ ਸਾਹਮਣੇ ਹੈ, ਸਾਰੀ ਦੁਨੀਆ ਦੁਖੀ ਹੋ ਰਹੀ ਹੈ, ਤਨਖਾਹਾਂ ਨਹੀਂ ਮਿਲ ਰਹੀਆਂ, ਮੁਲਾਜ਼ਮ ਟੀਚਰ ਸੜਕਾਂ 'ਤੇ, ਮੁਲਾਜ਼ਮ ਸੜਕਾਂ ਨੇ, ਬਰਕਟ ਸੜਕਾਂ 'ਤੇ ਨੇ, ਕਿਸਾਨ ਸੜਕਾਂ ਰੁਕੀ ਬੈਠੇ ਨੇ, ਕਿਸੇ ਪਾਸੇ ਵੀ ਦੇਖੋ ਹਨੇਰਾ ਨਜ਼ਰ ਆ ਰਿਹਾ। ਪਹਿਲਾਂ ਕਈ ਲੋਕਾਂ ਨੇ ਤਜਰਬੇ ਕਰਕੇ ਦੇਖ ਲਏ, ਉਹ ਵੀ ਫੇਲ ਹੋ ਗਏ। ਅਤੇ ਮੇਰਾ ਇਹ ਮੰਨਣਾ ਅੱਜ ਵੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਜਮਾਤ ਹੈ ਜਿਹਨੂੰ ਜੇ ਉਸਨੂੰ ਉਸੇ ਲੀਹਾਂ 'ਤੇ ਲਿਆਂਦਾ ਜਾਏ ਤਾਂ ਸ਼੍ਰੋਮਣੀ ਅਕਾਲੀ ਦਲ 'ਤੇ ਲੋਕਾਂ ਦਾ ਵਿਸ਼ਵਾਸ ਦੁਬਾਰਾ ਆ ਸਕਦਾ। ਪਰ ਇਹ ਕਿਹਾ ਜਾਂਦਾ ਕਿ ਪੰਜਾਬ ਪਾਰਟੀ 'ਚ ਜਰਨੈਲ ਹੀ ਜਰਨੈਲ ਨੇ,
ਤੁਹਾਡੀ ਪਾਰਟੀ ਚ ਵੀਰ ਦਵਿੰਦਰ ਰਵੀ ਇੰਦਰ ਪਾਰਟੀ ਨੇ ਇੱਕ ਪਲੇਟਫਾਰਮ ਚ ਕਹਿ ਦੀ ਹੈ ਜੇ ਤੁਹਾਡੇ ਕੋਲ ਸਾਰੇ ਜਰਨੈਲ ਹੀ ਜਰਨੈਲ ਨੇ ਮਾਸਸ ਨਹੀਂ ਹੈਗਾ ਲੋਕ ਨਹੀਂ ਹੈਗੇ ਤੁਹਾਡੇ ਕੋਲ ਨਹੀਂ ਨਹੀਂ ਜਰਨੈਲ ਨਹੀਂ ਇਹ ਤਾਂ ਲੋਕ ਇਹ ਤਾਂ ਹੁਣ ਦੱਸੂਗਾ ਟਾਈਮ ਦੱਸੂਗਾ ਲੋਕਾਂ ਨੂੰ ਮੈਂ ਤਾਂ ਉੱਧਰ ਵੀ ਬੋਲਦਾ ਵੀ ਕਿਹਾ ਸੀ ਕਿ ਤੁਹਾਨੂੰ ਵਿਸ਼ਵਾਸ ਪੈਦਾ ਕਰਨ ਦੀ ਲੋੜ ਹੈ ਜਿੰਨਾ ਚਿਰ ਅਸੀਂ ਲੋਕਾਂ 'ਚ ਵਿਸ਼ਵਾਸ ਨਹੀਂ ਪੈਦਾ ਕਰ ਸਕਦੇ ਉਨਾ ਚਿਰ ਲੋਕ ਇਮੇਜ ਵੀ ਮਹਿਸੂਸ ਕਰਨਗੇ ਪਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਇੱਕ ਬਦਲ ਦੀ ਜ਼ਰੂਰਤ ਹੈ ਔਰ ਬਦਲ ਲਈ ਲੋਕਾਂ ਨੇ ਅਖੀਰ ਨੂੰ ਜਦੋਂ ਵਿਸ਼ਵਾਸ ਸਾਡੇ 'ਤੇ ਕਰ ਲਿਆ ਉਦੋਂ ਠੀਕ ਹੋ ਜਾਣਾ ਕੁਛ ਲੋਕ ਕਹਿੰਦੇ ਨੇ ਕਿ ਢੀਂਡ ਸਾਹਿਬ ਬੜੇ ਘਾਕ ਸਿਆਸਤਦਾਨ ਨੇ ਉਹ ਪੋਲੀਟੀਕਲ ਮਟੀਰੀਅਲ ਕੰਡੀਸ਼ਨ ਹੈ ਜਿਹੜੀ ਉਹਨੂੰ ਸਮਝਦੇ ਨੇ ਪਹਿਲਾਂ ਵੀ ਕਦੇ ਅੱਡ ਹੋ ਸਕਦੇ ਸੀ ਪਹਿਲਾਂ ਵੀ ਕੋਈ ਕਦਮ ਚੁੱਕ ਸਕਦੇ ਸੀ ਤੁਸੀਂ ਹੁਣ ਜਦੋਂ ਇਹ ਕਦਮ ਚੁੱਕਿਆ ਗਾ ਤਾਂ ਇਹਦਾ ਕੋਈ ਨਾ ਕੋਈ ਸਿਆਸੀ ਮਤਲਬ ਜ਼ਰੂਰ ਹੋਏਗਾ ਲੋਕ ਤੁਹਾਡੀਆਂ ਤਾਰਾਂ ਬਹੁਤ ਸਾਰੇ ਥਾਂ ਜੋੜਦੇ ਨੇ ਦਿੱਲੀ ਵੀ ਜੋੜ ਦਿੰਦੇ ਨੇ ਇੱਧਰ ਵੀ ਜੋੜ ਦਿੰਦੇ ਨੇ ਕਾਂਗਰਸ ਨਾਲ ਵੀ SGPC ਨੂੰ ਲੈ ਕੇ ਦੋ ਖਾਸ ਤੌਰ ਦੇ ਉੱਤੇ ਇਹਦੇ 'ਤੇ ਕੀ ਕਹਿਣਾ ਚਾਹੁੰਦਾ ਇੱਕ ਤਾਂ ਸਮਝ ਲਓ ਮੈਂ ਅੱਜ ਵੀ ਵਿਸ਼ਵਾਸ ਦਵਾਉਣਾ ਤੁਹਾਨੂੰ ਵੀ ਅਤੇ ਲੋਕਾਂ ਨੂੰ ਵੀ ਕਿ ਨਾ ਤਾਂ ਮੇਰੀ ਅਜੇ ਕੋਈ ਗੱਲ BJP ਨਾਲ ਹੋਈ ਹੈ ਕਿ ਮੈਂ ਕੋਈ ਉਹਨਾਂ ਨਾਲ ਸੌਦਾਬਾਜ਼ੀ ਕੀਤੀ ਹੈ ਨਾ ਹੀ ਮੇਰੀ ਕਦੇ ਕਾਂਗਰਸ ਨਾਲ ਹੋਈ ਹੈ ਕਾਂਗਰਸ ਯਾਨੀ ਕੈਪਟਨ ਨਾਲ ਖਾਸ ਤੌਰ 'ਤੇ ਨਹੀਂ ਨਹੀਂ ਕੈਪਟਨ ਨਾਲ ਮੇਰੀ ਗੱਲਬਾਤ ਕਦੀ ਨਹੀਂ ਹੋਈ ਜੀ ਪੁਰਾਣੇ ਸਾਡੀ ਅਸੀਂ ਇਕੱਠੇ ਪਾਰਟੀ 'ਚ ਵੀ ਰਹੇ ਹਾਂ ਸਾਡੇ ਨਾਲ ਇਹਦੀ ਕੋਈ ਨਹੀਂ ਪਰ ਇਸ ਮਸਲੇ ਦੇ ਉੱਤੇ ਕਦੇ ਕੋਈ ਗੱਲ ਨਹੀਂ ਤੁਹਾਡਾ ਸਿਆਸੀ ਫਿਊਚਰ ਕੀ ਹੋਵੇ ਤੁਸੀਂ ਕਿਸ ਤਰ੍ਹਾਂ ਦੀ ਸਿਆਸਤ ਕਰਨੀ ਆ ਮੋਦੀ ਜਾਂ ਕੈਪਟਨ ਨਾਲ ਕਦੇ ਡਿਸਕਸ ਨਹੀਂ ਹੋਇਆ ਬਿਲਕੁਲ ਨਹੀਂ ਡਿਸਕਸ ਹੋਇਆ ਅੱਜ ਤੱਕ ਮੈਂ ਮੋਦੀ ਨੂੰ ਇੱਕ ਵਾਰੀ ਮਿਲਿਆ ਉਹ 5-7 ਮਿੰਟ ਲਈ ਉਹਨਾਂ ਦਾ ਧੰਨਵਾਦ ਕਰਨ ਲਈ ਜਦੋਂ ਮੈਨੂੰ ਬਿਨਾਂ ਮੈਂ ਮੰਗੇ ਤੋਂ ਉਹਨਾਂ ਨੇ ਮੈਨੂੰ ਪਦਮ ਭੂਸ਼ਣ ਦਿੱਤਾ ਸੀ ਇਹ ਵੀ ਸੱਚ ਹੈ ਕਿ ਜੇ ਤੁਹਾਨੂੰ ਪਦਮ ਭੂਸ਼ਣ ਦਿੱਤਾ ਤਾਂ ਉਦੋਂ ਸੋਰਸ ਦੱਸਦੇ ਨੇ ਸਾਡੇ ਸੂਤਰ ਦੱਸਦੇ ਨੇ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੇ ਵਿਰੋਧ ਜਤਾਇਆ ਮੋਦੀ ਕੋਲ ਜਾ ਕੇ ਮੈਨੂੰ ਪਤਾ ਲੱਗਿਆ ਕਿ ਹਾਂ ਉਹਨਾਂ ਨੇ ਕਿਹਾ ਵੀ ਕਿਵੇਂ ਸਿੱਖਾਂ ਨੂੰ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੇ ਤਾਂ ਫੂਲਕਾ ਸਾਹਿਬ 'ਤੇ ਵੀ ਇਤਰਾਜ਼ ਕੀਤਾ ਸੀ ਮੇਰੇ 'ਤੇ ਉਹਨੂੰ ਪਦਮ ਸ਼੍ਰੀ ਦਿੱਤਾ ਸੀ ਅਤੇ ਉਹਨਾਂ 'ਤੇ ਵੀ ਇਤਰਾਜ਼ ਕੀਤਾ ਸੀ ਚਲੋ ਉਹ ਤਾਂ ਉਹਨਾਂ ਦੀ ਆਪਣੀ ਕੀਤਾ ਸੀ ਵਿਰੋਧ ਕਿਹਨੇ ਕੀਤਾ ਸੀ ਇਹ ਤਾਂ ਹੁਣ ਪਤਾ ਨਹੀਂ ਕਿਹਨੇ ਕੀਤਾ ਪਰਿਵਾਰ ਨੇ ਕੀਤਾ ਸੀ ਤਾਂ ਪਰਿਵਾਰ ਪ੍ਰਧਾਨ ਮੰਤਰੀ ਮੋਦੀ ਨੂੰ ਜਾ ਕੇ ਮਿਲਿਆ ਕਿ ਢੀਂਡਸਾ ਨੂੰ ਮੇਰਾ ਪਤਾ ਨਹੀਂ ਟੈਲੀਫੋਨ ਕੀਤਾ ਕੀ ਹੋਇਆ ਇੰਨਾ ਮੈਨੂੰ ਪਤਾ ਕਿ ਉਹਨਾਂ ਨੇ ਇਤਰਾਜ਼ ਕੀਤਾ ਸੀ ਤੁਹਾਨੂੰ ਇਹ ਕਿਉਂ ਲੱਗਦਾ ਗਾ ਜਿਹੜੀ ਮੈਂ ਗੱਲ ਤੁਹਾਨੂੰ ਇਹ ਕਿਉਂ ਲੱਗਦਾ ਗਾ ਕਿ ਪੰਜਾਬ ਤੁਹਾਨੂੰ ਰਿਸਪੋਂਡ ਕਰਨ ਲਈ ਤਿਆਰ ਆ ਕਿਉਂਕਿ ਐਕਸਪੈਰੀਮੈਂਟ ਬਹੁਤ ਸਾਰੇ ਹੋਏ ਪੰਜਾਬ 'ਚ ਪੋਲੀਟੀਕਲ ਐਕਸਪੈਰੀਮੈਂਟ ਤੁਸੀਂ ਉਹਨਾਂ ਦੀ ਗਵਾਹ ਰਹੇ ਹੋ ਸਾਰੀਆਂ ਚੀਜ਼ਾਂ ਦੇ ਅਸੀਂ ਬੜਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਸਿਆਸਤ ਬਹੁਤ ਥੋੜੇ ਸਿਆਸਤਦਾਨ ਨੇ ਜਿਹੜੇ ਤੁਹਾਡੇ ਜਿੰਨੇ ਤਜਰਬੇਕਾਰ ਨੇ ਪੰਜਾਬ ਦੇ ਅੰਦਰ ਗਿਣਤੀ ਦੇ ਨਾਂ ਹੋਣਗੇ 5-7 ਨਾਂ ਹੋਣਗੇ ਤੁਹਾਨੂੰ ਕਿਉਂ ਲੱਗਦਾ ਹੈਗਾ ਕਿ ਹੁਣ ਪੰਜਾਬ ਤਿਆਰ ਬੈਠਾ ਜਿਹੜਾ ਤੁਸੀਂ ਕਿਹਾ ਵਿਸ਼ਵਾਸ ਕਰਨ ਦਾ ਮਤਲਬ ਅਸੀਂ ਇਹ ਨਹੀਂ ਕਿ ਅੱਜ ਹੀ ਅਸੀਂ ਕਹਾਂਗੇ ਵੀ ਅਸੀਂ ਬਹੁਤ ਕੁਛ ਪ੍ਰਾਪਤ ਕਰ ਲਿਆ ਅੱਜ ਇਹ ਸੀ ਵੀ ਲੋਕਾਂ ਦਾ ਸਾਡੇ 'ਤੇ ਕੱਲ੍ਹ ਰਿਸਪੋਂਸ ਠੀਕ ਸੀ ਲੇਕਿਨ ਇਹ 1 ਸਾਲ ਚੱਲਣਾ ਹੈ ਅਸੀਂ ਜਿਹੜੀ ਸ਼ਤਾਬਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਉਸ ਢੰਗ ਨਾਲ ਮਨਾਉਣ ਲਈ ਉਹਦੀ ਵੀ ਤਿਆਰੀ ਕਰਾਂਗੇ 1 ਸਾਲ ਅਤੇ ਨਾਲ ਦੀ ਨਾਲ ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤੁਹਾਡਾ ਨਿਸ਼ਾਨਾ SGPC ਚੋਣਾਂ ਨੇ ਜਾਂ ਤੁਹਾਡਾ ਨਿਸ਼ਾਨਾ 2022 ਹੈ ਸਾਡਾ ਕੰਮ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਲੀਹਾਂ 'ਤੇ ਲਿਆਉਣਾ ਡੈਮੋਕਰੇਟ ਢੰਗ ਨਾਲ ਤੋਰਨ ਲਈ ਲਿਆਉਣਾ ਸਾਡਾ ਨਿਸ਼ਾਨਾ ਇਹ ਹੈ ਉਹਦੇ ਵਿੱਚ ਹੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਆ ਜਾਂਦੀਆਂ ਨੇ ਉਦੋਂ ਬਾਅਦ ਉਹਦੇ ਆ ਜਾਂਦੇ ਆ ਲੇਕਿਨ ਸਾਡਾ ਜਿਹੜਾ ਪੋਲੀਟੀਕਲ ਵਿੰਗ ਹੋਊਗਾ ਉਹਦਾ ਕੋਈ ਮਤਲਬ ਨਹੀਂ ਕਿ ਉਹ SGPC ਦੀ ਇਲੈਕਸ਼ਨ ਲੜੇ ਜਿਹੜਾ SGPC ਦੀ ਇਲੈਕਸ਼ਨ ਲੜੇਗਾ ਉਹਦਾ ਕੋਈ ਮਤਲਬ ਨਹੀਂ ਹੋਏਗਾ ਕਿ ਉਹ ਕਦੀ ਟਿਕਟ ਮੰਗੇ ਜਾਂ ਕੋਈ ਪੋਲੀਟੀਕਲ ਉਹ ਮੰਗੇ ਜਿੱਦਾਂ ਜੇ ਸਾਡੀ ਸਰਕਾਰ ਕੱਲ੍ਹ ਬਣਦੀ ਹੈ ਇਸ ਕਰਕੇ ਉਹਦਾ ਵੀ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆਉਣੇ ਵੀ ਪੋਲੀਟੀਕਲ ਬੰਦੇ ਬਿਲਕੁਲ SGPC ਵਿੱਚ ਨਹੀਂ ਆਉਣੇ ਚਾਹੀਦੇ ਔਰ ਅਕਾਲ ਤਖ਼ਤ ਸਾਹਿਬ ਦੀ ਵੀ ਹਸਤੀ 'ਤੇ ਇਹ ਨਹੀਂ ਮੋੜ ਲੱਗਣੀ ਚਾਹੀਦੀ ਕਿ ਜੋ ਮਰਜ਼ੀ ਹੈ ਪੋਲੀਟੀਕਲ ਲੀਡਰਸ਼ਿਪ ਕਰਾਈ ਜਾਵੇ ਇਹ ਕੋਈ ਪਾਰਟੀ ਹੋਊਗੀ ਮੈਂ ਜੇ ਪੁੱਛਾਂ ਤੁਹਾਡੇ ਤੌਰ ਵਾਲੇ ਸਮੇਂ 'ਚ ਉਹਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਹੋਣਗੇ ਨਹੀਂ ਨਹੀਂ ਇਹ ਅਜੇ ਤੱਕ ਕੋਈ ਸਾਡਾ ਫੈਸਲਾ ਨਹੀਂ ਨਾ ਅਜੇ ਪਾਰਟੀ ਬਣਾਉਣ ਦਾ ਫੈਸਲਾ ਅਜੇ ਸਾਡੀ ਕੱਲ੍ਹ ਤੁਹਾਨੂੰ ਪਤਾ ਅਸੀਂ ਕੱਲ੍ਹ ਤਾਂ ਸ਼ਤਾਬਦੀ ਕਹਿ ਰਹੇ ਸੀ ਕੋਆਰਡੀਨੇਸ਼ਨ ਕਮੇਟੀ ਬਣਵਾਈ ਅਸੀਂ ਕੋਆਰਡੀਨੇਸ਼ਨ ਕਮੇਟੀ ਬਣਾਵਾਂਗੇ ਔਰ ਉਹ ਕਮੇਟੀ ਹੀ ਸਾਰੇ ਗਰੁੱਪਾਂ ਨੂੰ ਵੀ ਜੋ ਅਕਾਲੀ ਦਲ ਬੈਠੇ ਨੇ ਮੈਂ ਕੱਲ੍ਹ ਅਪੀਲ ਵੀ ਕੀਤੀ ਆ ਕਿ ਸੰਤ ਮਹਾਂਪੁਰਸ਼ ਨੇ ਆਪਣੇ ਅਕਾਲੀ ਦਲ ਦੇ ਜਿਹੜੇ ਪੁਰਾਣੇ ਵਰਕਰ ਬੈਠੇ ਨੇ NRIs ਨੇ ਬੁੱਧੀਜੀਵੀ ਨੇ ਪ੍ਰੋਫੈਸਰਸ ਨੇ ਔਰ ਇਸ ਤਰ੍ਹਾਂ ਰਾਗੀ ਢਾਡੀ ਕਬੀਸ਼ਰ ਜਿੰਨੇ ਵੀ ਪ੍ਰਚਾਰਕ ਉਹਨਾਂ ਨੂੰ ਔਰ ਨੌਜਵਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਹੈ ਹੋਰ ਵੀ ਅਪੀਲ ਕੀਤੀ ਹੈ ਕਿ ਉਹ ਸਾਡੀ ਸਾਥ ਵੀ ਦੇਣ ਔਰ ਸਾਨੂੰ ਦੱਸਣ ਕਿ ਸਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਸਾਡੇ ਅਸੀਂ ਉਸ ਰਸਤੇ 'ਤੇ ਤੁਰ ਸਕੀਏ
ਤੁਹਾਨੂੰ ਕੀ ਲੱਗਦਾ ਗਾ ਕਿ ਜੇ ਹੁਣ ਜਿਹੜਾ ਤੁਸੀਂ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਤਾਂ ਠੀਕ ਸੀਗੇ ਜਦੋਂ ਤੱਕ ਹੋ ਰਹੇ ਆ, ਕੱਲ ਨੂੰ ਸੁਖਬੀਰ ਹੋਰੀ ਇਹ ਕਰ ਦੇਣ ਕਿ ਮੰਨ ਲਓ ਅਕਾਲੀ ਦਲ ਦੇ ਮੁੜ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ, ਜੇ ਐਂ ਹੋ ਜੇ ਫਿਰ? ਨਹੀਂ, ਉਹ ਕਿਵੇਂ ਹੋ ਸਕਦੇ ਨੇ? ਹੁਣ ਤਾਂ ਇਲੈਕਸ਼ਨ ਹੋਊਗੀ, ਜੇ ਇਲੈਕਸ਼ਨ ਵੀ ਉਸ ਢੰਗ ਨਾਲ ਹੋਈ, ਹੁਣ ਕੋਈ ਇਲੈਕਸ਼ਨ ਮਤਲਬ ਸਾਲ ਬਾਅਦ ਕਰ ਲੈਣ ਉਹ, ਜੇ ਤੁਹਾਨੂੰ ਮੰਨ ਲਓ ਲੱਗਦਾ ਤੁਹਾਡਾ ਆਧਾਰ ਬਣ ਰਿਹਾ, ਇੱਕ ਸਮਝ ਲਓ ਮੈਂ ਕੋਈ ਵੀ ਇਕੱਲਾ ਫੈਸਲਾ ਸਾਡੇ ਚੋਂ ਕੋਈ ਨਹੀਂ ਕਰ ਸਕਦਾ, ਅਸੀਂ ਲੋਕਾਂ ਨੂੰ ਨਾਲ ਜੋੜਨਾ, ਅਸੀਂ ਲੋਕਾਂ ਨੂੰ ਨਾਲ ਜੋੜ ਕੇ ਇੱਕੋ ਮਕਸਦ ਲਈ, ਅਸੀਂ ਕੋਈ ਇਹ ਨਹੀਂ ਹੈ ਕਿ ਸੁਖਬੀਰ ਦੇ ਜਾਤੀ ਤੌਰ 'ਤੇ ਸਾਨੂੰ ਕੋਈ ਨਾਰਾਜ਼ਗੀ ਹੈ, ਵਿਚਾਰਧਾਰਕ ਨਾਰਾਜ਼ਗੀ ਹੈ, ਔਰ ਉਹ ਇਸ ਲਈ ਨਾਰਾਜ਼ਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਉਹਦੀ ਲੀਡਰਸ਼ਿਪ ਥੱਲੇ ਬਹੁਤ ਡਾਊਨ ਚਲਿਆ ਗਿਆ। ਅਤੇ ਜੇ ਮੈਂ ਉਹੀ ਕਹਿੰਦਾ, ਮੰਨ ਲਓ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਇੱਕ ਸਾਲ ਬਾਅਦ ਬਣਾ ਦੇਣ ਅਤੇ ਉਹ ਕਹਿਣ ਮੇਰੀ ਵਾਪਸੀ ਇਕੱਲੇ ਦੀ ਕੋਈ ਵਾਪਸੀ ਨਹੀਂ, ਨਾ ਮੈਂ ਵਾਪਸੀ ਦੀ ਗੱਲ ਕਰਨੀ ਹੈ, ਨਾ ਮੇਰੀ ਵਾਪਸੀ ਦੀ ਅਜੇ ਕੋਈ ਅਸੀਂ ਸਾਡਾ ਮਤਲਬ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਲੀਹਾਂ 'ਤੇ ਲਿਆਉਣਾ। ਤੁਹਾਨੂੰ ਲੱਗਦਾ ਗਾ ਕਿ ਜੋ ਤੁਸੀਂ ਐਕਸਪੈਰੀਮੈਂਟ ਕਰ ਰਹੇ ਹੋਗੇ, ਜਿਹੜੀ ਖਾਸ ਤੌਰ 'ਤੇ ਕਿਹਾ ਜਾਂਦਾ ਟਿੰਸਾ ਜੀ, ਕਿਉਂਕਿ ਤੁਹਾਡੇ ਨਾਲ ਕੋਈ ਜਿਹੜੇ ਜਿਹੜੇ ਵੀ ਲੋਕ ਆਏ ਨੇ ਉਹ ਸਾਰਿਆਂ ਨੇ ਤਜਰਬੇ ਕੀਤੇ ਹੋਣ, ਉਹ 'ਚ ਇਕੱਲੇ ਤੁਸੀਂ ਇੱਕ ਫਰੈਸ਼ ਫੇਸ ਹੋ, ਸਿਰਫ ਤੁਸੀਂ ਇੱਕ ਜਿਹੜਾ ਫਰੈਸ਼ ਚਿਹਰਾ, ਬਾਕੀ ਸਾਰੇ ਚਿਹਰੇ ਨੇ ਜਿਹੜੇ ਉਹ ਲੋਕਾਂ ਨੇ ਪਰਖੇ ਜਮਾਏ ਹੋਏ ਨੇ, ਟਕਸਾਲੀਆਂ ਨੂੰ ਵੀ ਲੋਕਾਂ ਨੇ ਦੇਖ ਲਿਆ ਪਿਛਲੇ ਦਿਨਾਂ 'ਚ, ਉਹਨਾਂ ਨੂੰ ਵੀ ਰਿਸਪੋਂਡ ਨਹੀਂ ਕੀਤਾ, ਉਸ ਤੋਂ ਪਹਿਲਾਂ ਜਿੰਨੇ ਵੀ ਨੇ, ਜਾਂ ਤੁਸੀਂ ਜਿਹਨਾਂ ਨੂੰ ਅਪਰੋਚ ਕਰ ਰਹੇ ਹੋ, ਚਾਹੇ ਉਹ ਬੈਂਸ ਨੇ, ਚਾਹੇ ਉਹ ਖਹਿਰਾ, ਜਿਹੜੇ ਵੀ ਸਾਰੇ ਗਰੁੱਪ ਨੇ, ਇਹਨਾਂ ਨੂੰ ਲੋਕਾਂ ਨੇ ਆਲਰੇਡੀ ਦੇਖਿਆ, ਲੋਕ ਕਹਿੰਦੇ ਹੈਗੇ ਕਿ ਇਹ ਤਾਂ ਮਤਲਬ ਆਲਰੇਡੀ ਚੀਜ਼ਾਂ ਦੇਖੀਆਂ ਹੋਈਆਂ ਨੇ, ਸਿਰਫ ਫਰੈਸ਼ ਤੁਸੀਂ ਹੋ। ਸਿਰਫ ਇਸ ਕਰਕੇ ਨਹੀਂ ਜੇ ਉਹਨਾਂ ਦੇ ਤਜਰਬੇ ਫੇਲ ਹੋ ਗਏ, ਮੈਂ ਤਾਂ ਕਿਹਾ ਵੀ ਹੋਰ ਵੀ ਪ੍ਰੋਬਲਮ ਤਜਰਬੇ ਹੋਏ ਜੀ, ਤਜਰਬੇ ਫੇਲ ਹੋਣ ਦਾ ਮਤਲਬ ਇਹ ਨਹੀਂ ਵੀ ਸਾਰਿਆਂ ਨੂੰ ਇਕੱਠੇ ਕਰਕੇ ਵੀ ਇੱਕ ਸੋਚ ਬਣਾਈ ਜਾ ਸਕਦੀ ਹੈ। ਜਿਹੜੇ ਲੋਕ ਸੈਲਫਿਸ਼ ਹਿੱਤਾਂ ਲਈ ਆਉਣਗੇ ਉਹ ਸਾਡੀ ਪਾਰਟੀ 'ਚ ਉਹਨਾਂ ਦਾ ਕੋਈ ਜਗ੍ਹਾ ਨਹੀਂ ਹੋਏਗੀ, ਸਾਡੇ ਗਰੁੱਪ 'ਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੋਏਗੀ, ਜਿਨ੍ਹਾਂ ਨੇ ਸਾਨੂੰ ਵੀ ਪਤਾ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਕਿੰਨਾ ਰਿਸਪੋਂਸ ਮਿਲ ਰਿਹਾ। ਪਰ ਇੱਕ ਟਾਈਮ ਜਦੋਂ ਤੁਹਾਨੂੰ ਪਤਾ ਕਿ ਜਦੋਂ ਪੁਰਾਣੇ ਜ਼ਮਾਨੇ 'ਚ ਮਿਸਲਾਂ ਦਾ ਰਾਜ ਹੁੰਦਾ ਸੀ, ਜਦੋਂ ਪੰਥ 'ਤੇ ਭੀੜ ਆਉਂਦੀ ਸੀ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ, ਮਿਸਲਾਂ ਸਾਰੀਆਂ ਤਾਂ ਠੀਕ ਨਹੀਂ ਸੀ, ਕਈ ਮਿਸਲਾਂ ਬਹੁਤ ਤਕੜੀਆਂ ਸੀ, ਕਈ ਮਿਸਲਾਂ ਨੂੰ ਲੋਕ ਮਾੜਾ ਕਹਿੰਦੇ ਸੀ, ਪਰ ਜਦੋਂ ਪੰਥ 'ਤੇ ਕੋਈ ਭੀੜ ਆਉਂਦੀ ਸੀ ਉਹ ਸਾਰੇ ਇਕੱਠੇ ਹੋ ਕੇ ਫੈਸਲਾ ਕਰਦੇ ਸੀ। ਉਹ ਕੋਸ਼ਿਸ਼ ਅਸੀਂ ਕਰਾਂਗੇ ਕਿ ਬਾਕੀਆਂ ਨੂੰ ਵੀ ਜਿਹੜੇ ਵੀ ਵੱਖਰੋ ਵੱਖਰੀ ਥਾਂ 'ਤੇ ਬੈਠੇ ਨੇ ਉਹਨਾਂ ਨੂੰ ਮਿਲਾ ਕੇ ਕੋਈ ਐਸਾ ਫੈਸਲਾ ਕਰ ਸਕੀਏ ਜਿਹਦੇ ਨਾਲ ਇਕੱਠੇ ਹੋ ਕੇ ਮਿਸਲਾਂ ਦੀ ਤਰ੍ਹਾਂ ਇਕੱਠੇ ਹੋ ਕੇ ਪੰਥ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ ਔਰ ਉਹਦੀ ਮਹਾਨਤਾ ਨੂੰ ਅਤੇ ਅਕਾਲ ਤਖ਼ਤ ਸਾਹਿਬ ਦੀ ਮਹਾਨਤਾ ਨੂੰ ਪੂਰਾ ਉਹ ਕਰ ਸਕੀ। ਅੱਛਾ, ਕੋਈ ਹੋਰ ਅਕਾਲੀ ਦਲ 'ਚੋਂ ਕੁਛ ਲੀਡਰ ਹੈਗੇ ਨੇ ਹੋਰ ਜਿਹੜੇ ਤੁਹਾਡੇ ਇਨ ਟੱਚ ਨੇ ਅਕਾਲੀ ਦਲ, ਜਿਹੜੇ ਇਸ ਟਾਈਮ ਅਕਾਲੀ ਦਲ ਸੁਖਬੀਰ ਦੀ ਅਗਵਾਈ ਵਾਲਾ ਅਕਾਲੀ ਦਲ ਆ ਜਿਹੜਾ? ਦੇਖੋ, ਜਿੰਨਿਆਂ ਨੂੰ ਮੈਂ ਮਿਲਿਆ, ਮੈਂ ਨਹੀਂ ਪਹਿਲਾਂ ਮਿਲਿਆ, ਹੁਣ ਨਹੀਂ ਮੈਂ ਕਿਸੇ ਨੂੰ ਕੰਟੈਕਟ ਕੀਤਾ ਅਜੇ ਤੱਕ, ਮੈਨੂੰ ਲੋਕਾਂ ਨੇ ਜੇ ਮੈਂ ਕੰਟੈਕਟ ਕਰਦਾ ਬੰਦੇ ਹੋਰ ਵੀ ਬਹੁਤ ਆ ਸਕਦੇ ਸੀ, ਪਰ ਮੇਰੇ ਜ਼ਿਲ੍ਹੇ 'ਚ ਬਹੁਤ ਬੰਦੇ ਆਏ ਪਰ ਟੈਲੀਫੋਨ ਉਹਨਾਂ ਦੇ ਆਪਦੇ ਆਉਂਦੇ ਰਹੇ। ਮੈਂ ਉਹਨੂੰ ਕਿਹਾ ਵੀ ਸਾਡੇ ਕੋਲ ਬਹੁਤੀ ਜਗ੍ਹਾ ਬੈਠਣ ਨੂੰ ਨਹੀਂ ਹੈ, 500 ਦੀ ਹੈ, ਅਤੇ ਤੁਸੀਂ ਦੇਖ ਕੇ ਇੱਕ ਇੱਕ ਦੋ ਦੋ ਚਾਰ ਚਾਰ ਬੰਦਿਆਂ ਤੋਂ ਵੱਧ ਨਾ ਆਇਓ, ਕੋਈ ਬੱਸ ਨਹੀਂ ਗਈ ਕਦੇ, ਕੋਈ ਕੁਛ ਨਹੀਂ ਗਿਆ, ਅਤੇ ਫਿਰ ਵੀ 1000-1500 ਬੰਦਾ ਘੱਟੋ ਘੱਟ, ਬਹੁਤ ਦੁਨੀਆਂ ਬੜੀ ਫਿਰਦੀ ਸੀ ਅੰਦਰ, 500 ਤਾਂ ਕੁਰਸੀਆਂ ਤੀਆਂ ਨਾ, ਅਤੇ 500-2-300 ਬੰਦਾ ਖੜ੍ਹਾ ਸੀਗਾ ਅੰਦਰ ਵੀ। ਇਸ ਕਰਕੇ ਜਦੋਂ ਹੁਣ ਸ਼ੁਰੂ ਕਰਾਂਗੇ, ਦੁਖੀ ਬਹੁਤ ਨੇ ਲੋਕ, ਅਕਾਲੀ ਦਲ ਕਦੇ ਨਾ ਕਦੇ, ਮੈਂ ਵੱਡੇ ਚਿਹਰੇ ਵੀ ਬਹੁਤ ਨਿਰਾਸ਼ ਨੇ, ਉਹਨਾਂ ਦੇ ਨਾਂ ਲੈ ਸਕਦੇ ਹੋ? ਨਾਮ ਹੀ ਨਹੀਂ ਲੈ ਸਕਦਾ ਕਿਉਂਕਿ ਨਾਮ ਮੈਂ ਦੱਸਦੇ ਨੇ ਉਹ ਗੱਲ ਮੇਰੇ ਨਾਲ ਬਹੁਤ ਦੀਆਂ ਗੱਲਾਂ ਹੋਈਆਂ ਨੇ, ਪਰ ਕਦੇ ਤਾਂ ਲੋਕਾਂ ਦੀ ਜ਼ਮੀਰ ਜਾਗੇਗੀ, ਕੋਈ ਤਾਂ ਜ਼ਮੀਰ ਵਾਲੇ ਬੰਦੇ ਉੱਥੇ ਹੋਣਗੇ ਜਿਹੜੇ ਦੁਖੀ ਬੈਠੇ ਨੇ ਕਿ ਉਹ ਅਖੀਰ ਨੂੰ ਤਾਂ ਕਦੇ ਨਾ ਕਦੇ ਉੱਠਣਗੇ। ਕਿਉਂਕਿ ਸਿੱਖੀ 'ਚ ਇਹ ਬੜੀ ਵੱਡੀ ਗੱਲ ਹੈ ਕਿ ਸਿੱਖ 'ਚ ਇੰਨੀ ਕਮਜ਼ੋਰੀ ਵੀ ਨਹੀਂ ਆਉਣੀ ਚਾਹੀਦੀ ਕਿ ਉਹ ਆਪਦੇ ਲਾਲਚ ਲਈ, ਡਰ ਲਈ, ਜਾਂ ਇਸ ਕਰਕੋ ਕਿ ਉਹ ਉਹਨੂੰ ਪਾਰਟੀ 'ਚ ਹੀ ਰਹੇ ਜਾਂ ਉਹਨੂੰ ਲੀਡਰ ਹੀ ਮੰਨੇ। ਤਾਂ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਜੁੜਨੇ, ਪ੍ਰਾਈਮ ਟਾਈਮ ਤੁਸੀਂ ਦੇਖ ਰਹੇ ਹੋ। ਸੁਖਦੇਵ ਸਿੰਘ ਢੀਂਡਸਾ ਦਾ ਸੰਤ ਭਿੰਡਰਾਂ ਵਾਲਿਆਂ ਨਾਲ ਕੀ ਰਿਸ਼ਤਾ ਰਿਹਾ, ਪਹਿਲੀ ਇਲੈਕਸ਼ਨ ਇਹਨਾਂ ਨੇ ਕਿੱਥੋਂ ਲੜੀ, ਔਰ ਪ੍ਰਕਾਸ਼ ਸਿੰਘ ਬਾਦਲ ਇਹਨਾਂ ਨੂੰ ਪਾਰਟੀ 'ਚ ਕਦੋਂ ਲੈ ਕੇ ਆਏ, ਇਹਨਾਂ ਦਾ ਸਿਆਸੀ ਸਫ਼ਰ ਕਿਹੋ ਜਿਹਾ ਸੀ? ਇੱਕ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਪੁੱਛਦੇ ਹਾਂ ਢੀਂਡਸਾ ਤੋਂ ਕਿ ਭਿੰਡਰਾਂ ਵਾਲੇ ਨਾਲ ਉਹਨਾਂ ਦੇ ਕੀ ਰਿਸ਼ਤੇ ਸੀ।
ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਪ੍ਰਾਈਮ ਟਾਈਮ, ਮੈਂ ਹਾਂ ਯਾਦਵਿੰਦਰ ਸਿੰਘਦੇਵ ਸਿੰਘ ਢੀਂਡਸਾ ਸਾਡੇ ਨਾਲ ਨੇ, ਗੱਲਾਂ ਬਾਤਾਂ ਹੋਣੀਆਂ ਨੇ ਉਹਨਾਂ ਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਕੀ ਰਿਸ਼ਤਾ ਰਿਹਾ ਔਰ ਸ਼ੁਰੂਆਤ ਕਿੱਥੋਂ ਹੋਈ ਔਰ ਸ਼ੁਰੂਆਤ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਕਿਵੇਂ ਮਿਲੇ, ਕਿਉਂ ਅੱਜ ਨਾਰਾਜ਼ਗੀਆਂ ਨੇ ਔਰ ਖਾਸ ਤੌਰ ਦੇ ਉੱਤੇ ਜਦੋਂ ਇਹ ਕਿਹਾ ਜਾਂਦਾ ਕਿ ਪਿਤਾ ਆਪਣੇ ਰਾਹ ਨੇ ਅਤੇ ਪੁੱਤ ਆਪਣੇ ਰਾਹ, ਇਹ ਸਵਾਲ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ ਹਾਂ। ਢੀਂਡਸਾ ਜੀ, ਇਹ ਗੱਲ ਵਾਰ ਵਾਰ ਕਹੀ ਜਾ ਰਹੀ ਹੈ, ਤੁਸੀਂ ਪੂਰੇ ਪੰਜਾਬ ਨੂੰ ਕਹਿ ਰਹੇ ਹੋ ਨਾਲ ਤੁਰੇ, ਤੁਹਾਡੇ ਪੂਰਾ ਪੰਥ ਤੁਹਾਡੇ ਨਾਲ ਤੁਰੇ, ਤੁਸੀਂ ਬੇਨਤੀ ਕੀਤੀ ਹੈ ਸਭ ਨੂੰ, ਲੋਕ ਕਹਿੰਦੇ ਆ ਸਾਰਿਆਂ ਨੂੰ ਬੇਨਤੀ ਕਰ ਰਹੇ ਨੇ ਆਪਣੇ ਬੇਟੇ ਨੂੰ, ਇਹ ਬੇਨਤੀ ਕਿਉਂ ਨਹੀਂ ਕੀਤੀ? ਤੁਹਾਡੇ ਬੇਟੇ ਤੁਹਾਡੇ ਨਾਲ ਕਿੱਦਣ ਖੜੇ ਹੋਣਗੇ? ਮੇਰੇ ਨਾਲ ਹੀ ਖੜਨਗੇ, ਉਹ ਉਹਨਾਂ ਨੇ ਕਿੱਥੇ ਜਾਣਾ ਜੀ? ਦੇਖੋ ਉਹ ਰਜਿਸਟਰੇਸ਼ਨ ਪਾਰਟੀ ਦਾ ਲੀਡਰ ਵੀ ਹੈ, ਉਹ MLA ਵੀ ਹੈ, ਉਹ ਸਾਰਾ ਕੁਛ ਹੈ, ਉਹਦੇ ਮਨ 'ਤੇ ਜ਼ਰੂਰ ਕੋਈ ਫੈਸਲਾ ਕਰਨ ਵੇਲੇ ਬੋਝ ਤਾਂ ਕੁਦਰਤੀ ਹੋਣਾ ਹੀ ਹੈ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ ਜੇ ਉਹਨਾਂ ਨਾਲ ਹੁੰਦਾ ਤਾਂ ਉਹ ਕੱਲ੍ਹ ਉਹਨਾਂ ਦੇ ਘਰ 'ਚ ਜਾਂਦਾ, ਲੇਕਿਨ ਮੈਂ ਉਹਨੂੰ ਬਹੁਤ ਇਨਸਿਸਟ ਨਹੀਂ ਕੀਤਾ ਕਿ ਸਾਡੇ ਪਾਸੇ ਆ, ਕਿਉਂਕਿ ਉਹਨੇ ਫੈਸਲਾ ਅਜੇ ਕਰਨਾ, ਫੈਸਲਾ ਕਰਨ ਲਈ ਮੈਂ ਉਹਨੂੰ ਕਿਹਾ ਸੀ, ਅਤੇ ਉਹ ਮੈਨੂੰ ਨਹੀਂ ਲੱਗਦਾ ਵੀ ਆਪਣੇ ਪਿਤਾ ਨੂੰ ਛੱਡ ਕੇ ਕਿਤੇ ਹੋਰ ਪਾਸ ਜਾ ਸਕਦਾ। ਪਰ ਕੱਲ੍ਹ ਸੁਖਬੀਰ ਬਾਦਲ ਨੇ ਕਿਹਾ ਕਿ ਮੇਰੀ ਪਰਮਿਸ਼ਨ ਦੇ ਨਾਲ, ਤੁਸੀਂ ਇੱਕ ਗੱਲ ਕਹਿ ਰਹੇ ਹੋ, ਉਹਨਾਂ ਨੇ ਕਿਹਾ ਜੀ ਮੇਰੀ ਪਰਮਿਸ਼ਨ ਦੇ ਨਾਲ ਹੀ ਉਹ ਨਹੀਂ ਆਏ, ਉਹਨਾਂ ਦੇ ਬੰਦੇ ਸਾਰੇ ਇੱਥੇ ਆਏ ਹੋਏ ਨੇ, ਮੇਰੀ ਪਰਮਿਸ਼ਨ ਨਾਲ ਉਹ ਗਏ ਨੇ ਜਿੱਥੇ ਵੀ ਗਏ ਨੇ, ਬੰਬੇ ਕੋਈ ਜ਼ਰੂਰੀ ਕੰਮ ਸੀ, ਕਹਿੰਦੇ ਮੇਰੀ ਪਰਮਿਸ਼ਨ ਨਾਲ। ਮੈਨੂੰ ਦੱਸੋ ਵੀ ਡੈਲੀਗੇਟ ਸਾਡੇ ਕਿੰਨੇ ਨਹੀਂ ਗਏ, ਦੋ SGPC ਮੈਂਬਰ ਆਏ ਨਹੀਂ, ਦੋ ਸਾਡੇ ਨਾਲ ਆਏ, ਅਤੇ ਜੇ ਪਰਮਿੰਦਰ ਢੀਂਡਸਾ ਉਹਨਾਂ ਨੂੰ ਕਹਿੰਦਾ ਤਾਂ ਉਹ SGPC ਦੇ ਮੈਂਬਰ ਸਾਡੇ ਨਾਲ ਆਉਂਦੇ ਸੀ? ਇਹ ਤਾਂ ਗੱਲਾਂ ਨੇ, ਚਲੋ ਉਹਨਾਂ ਨੇ ਕਹਿ ਤਾਂ, ਗੱਲ ਤਾਂ ਵਕਤ ਦੱਸੇਗਾ, ਹੁਣ ਮੈਂ ਬਹੁਤਾ ਨਹੀਂ ਕਹਿਣਾ, ਕਿਉਂਕਿ ਵਕਤ ਹੀ ਦੱਸਦਾ ਹੁੰਦਾ ਹਮੇਸ਼ਾ, ਵਕਤ 'ਚ ਤਾਂ ਇਹੀ ਹੁੰਦਾ ਨਾ ਕਿ ਹਮੇਸ਼ਾ ਕਿਹਾ ਜਾਂਦਾ ਕਿ ਜਦੋਂ ਤੁਸੀਂ ਜਿਸ ਦੌਰ 'ਚੋਂ ਗੁਜ਼ਰ ਰਹੇ ਹੋ, ਜੋ ਇੱਕ ਤਰ੍ਹਾਂ ਦਾ ਟ੍ਰਾਂਸਫਾਰਮੇਸ਼ਨਲ ਪੀਰੀਅਡ ਹੈ ਤੁਹਾਡਾ, ਤਾਂ ਉਹਦੇ 'ਚ ਪਰਿਵਾਰ ਦਾ ਖੜਨਾ ਤਾਂ ਹਮੇਸ਼ਾ ਸਾਡੇ ਸਮਾਜ ਦੇ ਅੰਦਰ ਤਾਂ ਇੰਪੋਰਟੈਂਟ ਮੰਨਿਆ ਜਾਂਦਾ। ਬਿਲਕੁਲ ਖੜੂਗਾ ਜੀ, ਕਿਉਂ ਨਹੀਂ ਖੜੂਗਾ। ਤਾਂ ਇੱਕ ਜਿਹੜੀ ਤੁਸੀਂ ਫਸਟ ਇਲੈਕਸ਼ਨ ਤੁਸੀਂ ਧਨੌਲੇ ਤੋਂ ਲੜੀ ਸੀ, ਪਹਿਲੀ ਇਲੈਕਸ਼ਨ ਧਨੌਲੇ ਤੋਂ ਲੜੀ, ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਸੰਪਰਕ 'ਚ, ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਸੀ ਉਹ, ਕਿਸ ਤਰ੍ਹਾਂ ਤੁਸੀਂ ਇੱਧਰ ਸੰਪਰਕ 'ਚ ਆਏ? ਦੇਖੋ ਮੈਂ ਸੰਤ ਸੱਜਣ ਸਿੰਘ ਲੌਂਗੋਵਾਲ ਨਾਲ ਸੀ, ਉਹਨਾਂ ਦੀ ਪੋਲੀਟਿਕਸ ਤਾਂ ਮੈਂ ਵੈਸੇ ਕਾਲਜ ਵੇਲੇ ਦਾ ਹੀ ਸੀ, ਲੋਕਲ ਪੋਲੀਟਿਕਸਾਂ 'ਚ ਮੈਂ ਬਹੁਤ ਆਇਆ, ਤੁਹਾਨੂੰ ਪਤਾ ਹੀ ਹੋਣਾ ਚਾਹੀਦਾ, ਸਰਪੰਚ ਤੋਂ ਲਾ ਕੇ ਸੰਤ, ਉਹ ਸਾਰਾ ਕੁਛ ਹੋਣ ਦੇ ਬਾਵਜੂਦ ਮੈਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਲੀਡਰਸ਼ਿਪ ਥੱਲੇ ਅਕਾਲੀ ਦਲ ਵਿੱਚ ਜੁੜ ਗਿਆ, ਔਰ ਉਸ ਤੋਂ ਬਾਅਦ ਜਦੋਂ 1972 ਦੀ ਇਲੈਕਸ਼ਨ ਆਈ ਤਾਂ ਸਾਰਾ ਅਕਾਲੀ ਦਲ ਉਸ ਸਾਡੇ ਧਨੌਲੇ ਹਲਕੇ ਦਾ ਸਾਰਾ ਨਾਰਾਜ਼ ਹੋ ਗਿਆ ਵੀ ਹਰ ਵਾਰੀ ਕਮਿਊਨਿਸਟਾਂ ਨੂੰ ਛੱਡ ਦਿੰਦੇ ਆ, ਔਰ ਕਮਿਊਨਿਸਟਾਂ ਨੂੰ ਕਿਉਂ ਛੱਡਦੇ ਆ ਸਾਡੀ ਸੀਟ, ਜਦੋਂ ਕਿ ਅਸੀਂ ਜਦੋਂ ਪਾਰਲੀਮੈਂਟ ਆਉਂਦੀ ਉਦੋਂ ਸਭ ਤੋਂ ਵੱਧ ਵੋਟਾਂ ਅਸੀਂ ਪਾਰਲੀਮੈਂਟ 'ਚ ਅਕਾਲੀ ਦਲ ਨੂੰ ਪਾਉਂਦੇ ਹਾਂ, ਜਦੋਂ ਉਹਨਾਂ ਨੇ ਫੈਸਲਾ ਨਹੀਂ ਕੀਤਾ ਕਮਿਊਨਿਸਟਾਂ ਨੂੰ ਛੱਡ ਦਿੱਤੀ, ਅਤੇ ਫਿਰ ਉਹਨਾਂ ਨੇ ਸਾਰਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਇੰਡੀਪੈਂਡੈਂਟ ਲੜੋ, ਅਤੇ ਉਹਨਾਂ ਦੇ ਕਹੇ ਤੋਂ ਮੈਂ ਇੰਡੀਪੈਂਡੈਂਟ ਲੜਿਆ ਅਤੇ ਇੰਡੀਪੈਂਡੈਂਟ ਜਿੱਤਿਆ, ਲੇਕਿਨ ਇੱਕ ਵਾਅਦਾ ਕਰਕੇ ਆਇਆ ਸੀ ਮੈਂ ਲੋਕਾਂ ਨਾਲ ਕਿ ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ, ਲੇਕਿਨ ਅਕਾਲੀਆਂ ਦੇ ਗੁੱਸੇ ਕਰਕੇ ਮੈਂ ਇਲੈਕਸ਼ਨ ਲੜ ਰਿਹਾ, ਅਤੇ ਜਦੋਂ ਮੈਂ MLA ਬਣ ਗਿਆ ਅਤੇ ਮੇਰੇ 'ਤੇ ਗਿਆਨੀ ਜੈਲ ਸਿੰਘ ਹੋਰਾਂ ਨੇ ਚੀਫ ਮਿਨਿਸਟਰ ਬਣ ਕੇ ਮੇਰੇ 'ਤੇ ਬੜਾ ਪ੍ਰੈਸ਼ਰ ਪਾਇਆ, ਲੇਕਿਨ ਮੈਂ ਨਹੀਂ ਕਿ ਮੈਂ ਕਾਂਗਰਸ ਪਾਰਟੀ ਜੁਆਇਨ ਕਰੋ, ਫਿਰ ਮੈਂ 3-4 ਮਹੀਨਿਆਂ 'ਚ ਹੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਿਆ, ਆਪਦੇ ਜਥੇਦਾਰ ਮੋਹਨ ਸਿੰਘ ਤੋਂ ਐਕਟਿੰਗ ਪ੍ਰਧਾਨ ਹੁੰਦੇ ਸੀ, ਉਹ ਪ੍ਰਧਾਨ ਹੀ ਹੁੰਦੇ ਸੀ, ਉਹਨਾਂ ਨੂੰ ਬੁਲਾ ਕੇ ਗੁਰਦੁਆਰਾ ਸਿੰਘ ਸਭਾ, ਉੱਥੇ ਮੈਂ ਆਪਦਾ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਿਆ। ਅੱਛਾ, ਇੱਕ ਤੁਸੀਂ ਦੇਖ ਰਹੇ ਹੋ ਇਹ ਗੱਲ ਕਿ ਲਗਾਤਾਰ ਪੂਰੇ ਮੁਲਕ ਦੇ ਅੰਦਰ ਹੀ ਇੱਕ ਦੌਰ ਆ ਜਿਹਦੇ 'ਚ ਵੱਖ ਵੱਖ ਪ੍ਰਧਾਨ, ਕਦੇ ਤਲਵੰਡੀ, ਕਦੇ ਤੁੜ, ਅਕਾਲੀ ਦਲ ਦੇ ਵੀ ਬਣ ਰਹੇ ਨੇ, ਬਾਕੀ ਪਾਰਟੀਆਂ ਦੇ, ਇੱਕ ਟ੍ਰੈਂਡ ਦੇ ਰੂਪ 'ਚ ਹੀ ਆ ਗਿਆ ਕਿ ਲਾਲੂ ਯਾਦਵ ਦੇ ਵੀ ਅੱਗੇ ਬੇਟੇ ਆ ਗਏ, ਮੁਲਾਇਮ ਯਾਦਵ ਦਾ ਵੀ ਅੱਗੇ ਬੇਟਾ ਆ ਗਿਆ, ਕਰੁਣਾਨਿਧੀ ਦਾ ਵੀ ਪਰਿਵਾਰ ਆ ਗਿਆ, ਹੈ ਨਾ, ਰੀਜਨਲ ਪੋਲੀਟਿਕਸ ਪੂਰੀ ਦੇਖੋ, ਤੁਹਾਨੂੰ ਲੱਗਦਾ ਗਾ ਕਿ ਫਿਰ ਅਕਾਲੀ ਦਲ ਉਹਦੇ ਤੋਂ ਕਿੱਥੇ ਬਚਿਆ ਰਹਿਣਾ ਸੀਗਾ? ਤੁਹਾਨੂੰ ਤਾਂ ਹੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਗਾ ਕਿ ਕਿਉਂ ਫਿਰ ਅਕਾਲੀ ਦਲ ਦੇ ਪ੍ਰਧਾਨ ਵੀ ਉੱਥੇ ਬਣਨ ਲੱਗੇ? ਮੈਂ ਅਸੀਂ ਤਾਂ ਆਪ ਉਹਦਾ ਨਾਮ ਪ੍ਰਪੋਜ਼ ਕੀਤਾ ਸੀ, ਮੈਂ ਅਤੇ ਬ੍ਰਹਮਪੁਰੇ ਨੇ, ਇੱਕ ਨੇ ਪ੍ਰਪੋਜ਼ ਕੀਤਾ ਸੀ, ਇੱਕ ਨੇ ਸੈਕਿੰਡ ਕੀਤਾ ਸੀ ਜੀ, ਪਰ ਗੱਲ ਤਾਂ ਇਹ ਵੀ ਉਹਦੇ ਪ੍ਰਧਾਨ ਕੀ ਥੱਲੇ ਗਿਆ ਕਿੱਥੇ ਅਕਾਲੀ ਦਲ? ਸਾਨੂੰ ਇਤਰਾਜ਼ ਇਹ ਨਹੀਂ ਸੀ ਵੀ ਉਹ ਕਿਉਂ ਬਣਿਆ, ਸਾਨੂੰ ਇਤਰਾਜ਼ ਇਹ ਹੈ ਕਿ ਉਹਦੀ ਪ੍ਰਧਾਨ ਕੀ ਥੱਲੇ ਬਹੁਤ ਡਾਊਨ ਚਲਿਆ ਗਿਆ ਸ਼੍ਰੋਮਣੀ ਅਕਾਲੀ ਦਲ, ਇਸ ਕਰਕੇ ਇਹਦੇ 'ਚ ਬਦਲਾਅ ਆਉਂਦੇ ਆਏ ਨੇ, ਪਹਿਲਾਂ ਨਹੀਂ ਅਕਾਲੀ ਦਲ ਕਿੰਨੇ ਪ੍ਰਧਾਨ ਰਹੇ ਨੇ, ਬਹੁਤ ਪ੍ਰਧਾਨ ਰਹੇ ਨੇ, ਥੋੜ੍ਹੀ ਥੋੜ੍ਹੀ ਦੇਰ ਬਾਅਦ ਵੀ ਬਦਲਦੇ ਰਹੇ ਨੇ, ਇਸ ਕਰਕੇ
ਸਿੱਖਿਆ ਹੈ ਸ਼ਾਇਦ ਉਸ ਰਸਤੇ ਤੇ ਚੱਲੇ ਤੇ ਸ਼੍ਰੋਮਣੀ ਅਕਾਲੀ ਦਲ ਆਵੇ। ਅਸੀਂ ਵੀ ਚਾਹਾਂਗੇ ਹੁਣ ਕਿ ਨੌਜਵਾਨ ਅੱਗੇ ਆਉਣ। ਅਸੀਂ ਕੋਈ ਇਹ ਤਾਂ ਨਹੀਂ ਹੈ ਵੀ ਬਜ਼ੁਰਗਾਂ ਨਹੀਂ ਲੈ ਕੇ ਜਾਣੀ ਹੈ, ਬਾਗਡੋਰ ਤਾਂ ਨੌਜਵਾਨਾਂ ਦੇ ਹੱਥ 'ਚ ਲਿਆਉਣੀ ਹੈ ਨਾ। ਅੱਛਾ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਜੀ ਫੈਸਲੇ ਅਕਾਲ ਤਖ਼ਤ ਬਾਰੇ, SGPC ਬਾਰੇ, ਇਹ ਕਿਵੇਂ, ਇਹਦੇ ਬਾਰੇ ਲੋਕਾਂ ਨੂੰ ਕਿਉਰਿਓਸਿਟੀ ਰਹਿੰਦੀ ਹੈ, ਤੁਸੀਂ ਤਾਂ ਦੇਖਿਆ ਨੇੜੇ ਰਹਿ ਕੇ, ਕਿਵੇਂ ਹੁੰਦੇ ਨੇ ਇਹ, ਮਤਲਬ ਦਖਲ ਕਿਵੇਂ ਹੁੰਦਾ? ਦੇਖੋ, ਦਖਲ ਇਹ ਹੈ ਕਿ ਇੱਥੇ ਹੀ ਬੈਠ ਕੇ ਫੈਸਲੇ ਹੁੰਦੇ ਨੇ ਕੌਣ ਨੇ। ਹੁਣ ਤੁਸੀਂ SGPC ਦਾ ਵੀ ਦੇਖ ਲਿਆ, ਅਖਬਾਰਾਂ 'ਚ ਪੜ੍ਹਿਆ ਸੀ ਨਾ ਕਿ ਅੱਧੀ ਰਾਤ ਤੱਕ ਘੁੰਡਸ ਦਾ ਨਾਂ ਸੀ, ਅੱਧੀ ਰਾਤ ਤੋਂ ਬਾਅਦ ਉਹਦਾ ਆ ਗਿਆ। ਕਿਹਨੇ ਕੀਤਾ? ਕੀ ਮੈਂਬਰਾਂ ਨੇ ਬਦਲਿਆ ਸੀ ਉਹਨੂੰ? ਕੀ ਪਹਿਲਾਂ ਮੈਂਬਰਾਂ ਨੇ ਘੁੰਡਸ ਨੂੰ ਕਿਹਾ ਸੀ ਉਹਨੂੰ ਬਣਾਓ? ਜੇ ਮੈਂਬਰਾਂ ਨੇ ਦੇ ਇਲੈਕਸ਼ਨ ਨਹੀਂ ਹੋਣੀ ਜਾਂ ਮੈਂਬਰਾਂ ਦੇ ਕਹੇ ਤੋਂ ਚੱਲਣਾ ਨਹੀਂ, ਤਾਂ ਉਹ ਤੋਂ ਬਾਅਦ ਫਿਰ ਕੀ ਡੈਮੋਕ੍ਰੇਸੀ ਰਹਿ ਗਈ ਜੀ? ਫਿਰ ਇਹ ਵੀ ਠੀਕ ਆ ਕਿ ਫਿਰ ਇਹ ਮੰਨਿਆ ਜਾਵੇ ਕਿ ਜਿੱਦਣ ਤੁਸੀਂ ਨਾਂ ਪ੍ਰਪੋਜ਼ ਕੀਤਾ ਸੀ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਕਿ ਮੇਰਾ ਬੇਟਾ ਪ੍ਰਧਾਨ ਬਣਨਾ ਚਾਹੀਦਾ? ਨਹੀਂ, ਉਹਨਾਂ ਕਿਹਾ ਵੀ ਇਹ ਨੌਜਵਾਨਾਂ ਨੂੰ ਦੇਣਾ ਚਾਹੀਦਾ, ਮੇਰੇ ਹੁਣ ਵੱਸ ਦੀ ਗੱਲ ਨਹੀਂ। ਅਤੇ ਸਾਨੂੰ ਨੌਜਵਾਨ ਤਾਂ ਹੋਰ ਬੜੇ ਸੀਗੇ। ਨਹੀਂ, ਸਾਨੂੰ ਕਿਹਾ ਗਿਆ ਸੀ ਵੀ ਇਹਨੂੰ ਮੌਕਾ ਦਿਓ, ਅਸੀਂ ਕਿਹਾ ਚਲੋ ਦੇ ਲਓ ਮੌਕਾ। ਪਰ ਉਦੋਂ ਹੀ ਤੁਹਾਨੂੰ ਲੱਗਿਆ ਫਿਰ ਕਿ ਜਿਹੜੀ ਚੀਜ਼ ਦੀ ਤੁਸੀਂ ਅੱਜ ਨੈਤਿਕ? ਨਹੀਂ, ਦੇਖੋ ਸਾਨੂੰ ਉਦਣ ਕੋਈ ਨਹੀਂ ਸੀ ਲੱਗ ਰਿਹਾ, ਕਿਉਂਕਿ ਉਦੋਂ ਲੱਗਦਾ ਸੀ ਕਿ ਨੌਜਵਾਨ ਹੈ, ਸ਼ਾਇਦ ਉਹ ਚੰਗੀ ਤਰ੍ਹਾਂ ਤੋਰ ਲਏ। ਇਹ ਸਮਝ ਲਓ ਵੀ ਸਾਡੀ ਸੋਚ ਗਲਤ ਸੀ ਜਾਂ ਅਸੀਂ ਆਪ ਗਲਤੀ ਕਰਦੀ ਜਾਂ ਕੀ ਕੀਤਾ, ਉਹਦੇ ਬਾਰੇ ਤਾਂ ਹੁਣ ਮੈਂ ਬਹੁਤਾ ਨਹੀਂ ਕਹਿ ਸਕਦਾ, ਪਰ ਹੋਇਆ ਉਹ ਮੈਨੂੰ ਤੁਹਾਨੂੰ ਲੱਗਦਾ ਗਲਤ ਫੈਸਲਾ ਸੀਗਾ? ਫੈਸਲਾ ਗਲਤ ਸੀ, ਪਹਿਲੀ ਵਾਰੀ ਤਾਂ ਠੀਕ ਰਿਹਾ, ਉਹਨੇ ਠੀਕ ਕੀਤਾ, ਇਲੈਕਸ਼ਨ ਜਿੱਤੀ। ਕਿਉਂਕਿ ਇਹ ਗੱਲ ਵੀ ਕਹੀ ਜਾਂਦੀ ਹੈ ਨਾ ਵਾਰ ਵਾਰ, ਇੱਕੋ ਗੱਲ ਵਾਰ ਵਾਰ ਕਹੀ ਜਾਂਦੀ ਹੈ ਕਿ ਦੇਖੋ ਜੀ ਸੁਖਬੀਰ ਬਾਦਲ ਦੀ ਅਗਵਾਈ 'ਚ ਹਿਸਟਰੀ ਹੈ ਜਿਹੜੀ ਉਹ ਚੇਂਜ ਹੋ ਗਈ ਪੰਜਾਬ ਦੇ, ਪੰਜਾਬ ਦੀ ਸਿਆਸੀ ਇਤਿਹਾਸ 'ਚ ਸਰਕਾਰ ਕਦੇ ਰਿਪੀਟ ਨਹੀਂ ਹੋਈ ਸੀ ਪੰਜਾਬ ਦੀ ਪੋਲੀਟੀਕਲ ਹਿਸਟਰੀ 'ਚ। ਮੈਂ ਤੁਹਾਨੂੰ ਇਹੀ ਕਹਿ ਰਿਹਾ, ਕਿ ਪਹਿਲੇ 5 ਸਾਲ ਠੀਕ ਰਹੇ, 5 ਸਾਲ ਤੋਂ ਬਾਅਦ ਜਦੋਂ ਉਹਦੇ ਕੋਲ ਸਾਰੀ ਸਰਕਾਰ ਆ ਗਈ, ਸਰਕਾਰ ਹੋ ਗਈ, ਅਤੇ ਉਹਨੂੰ ਫਿਰ ਉਹਦੇ 'ਚ ਡਿਕਟੇਟਰਸ਼ਿਪ ਆ ਗਈ। ਉਹਨੇ ਬਿਲਕੁਲ ਹੀ, ਇਹ ਨਹੀਂ ਹੈ ਕਿ ਪਹਿਲੇ 5 ਸਾਲ ਸਾਨੂੰ ਪੁੱਛਦਾ ਨਹੀਂ ਸੀ, ਪਹਿਲਾਂ ਅਵੇਅਰ ਵੀ ਕਰਦਾ ਸੀ, ਅਤੇ ਉਸ ਤੋਂ ਬਾਅਦ ਤਾਂ ਫਿਰ ਉਹਨੂੰ ਇਹ ਹੋ ਗਿਆ ਕਿ ਮੈਂ ਹੀ ਹਾਂ ਹੁਣ ਸਾਰਾ ਕੁਛ, ਹੋਰ ਕੋਈ ਨਹੀਂ। ਇਹ ਪਾਰਟੀਆਂ ਇਸ ਤਰ੍ਹਾਂ ਨਹੀਂ ਚੱਲਦੀਆਂ ਹੁੰਦੀਆਂ। ਇਹੀ ਕਾਰਨ ਹੋਇਆ ਕਿ ਜੋ ਕੁਛ ਸਰਕਾਰ ਵਿੱਚ ਪਿਛਲੇ 5 ਸਾਲ 'ਚ ਹੋਇਆ, ਜੋ ਕੁਛ ਜੋ ਅੱਜ ਰੌਲਾ ਪਾਉਂਦੇ ਨੇ ਕਿ ਰੇਤੇ ਦਾ, ਬਜਰੀ ਦਾ, ਹੋਰ ਠੇਕਿਆਂ ਦਾ, ਉਹ ਸਾਡੀ ਸਰਕਾਰ ਵੇਲੇ ਵੀ ਹੁੰਦਾ ਰਿਹਾ, ਅਤੇ ਉਹੀ ਕਾਰਨ ਸੀ ਕਿ ਅਸੀਂ ਡਾਊਨ ਆ ਗਏ। ਉਹਦੇ ਵਿੱਚ ਵੀ ਅਸੀਂ ਬੈਠ ਕੇ ਗੱਲ ਕਰਦੇ ਸੀ, ਉਠਾਉਂਦੇ ਰਹੇ ਸੀ। ਫਿਰ ਕੀ ਉਦੋਂ ਉਦੋਂ ਕੀ ਜਦੋਂ ਤੁਸੀਂ ਆਵਾਜ਼ ਉਠਾਉਂਦੇ ਸੀ ਕਿ ਇਹ ਸਾਰਾ ਚੱਲ ਰਿਹਾ, ਉਦੋਂ ਕੀ ਰਿਐਕਸ਼ਨ ਆਉਂਦਾ ਸੀ? ਉਹ ਰਿਐਕਸ਼ਨ ਤਾਕਤ ਕੀ ਰਿਐਕਸ਼ਨ ਹੁੰਦਾ ਜੀ? ਉਹ ਕਹਿੰਦੇ ਨਹੀਂ ਨਹੀਂ ਜੀ, ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ ਹੈ, ਕੁਛ ਨਹੀਂ। ਮਤਲਬ ਉਹ ਗੱਲ ਨੂੰ ਡੀਰੇਲ ਕੀਤਾ ਜਾਂਦਾ ਸੀ? ਹਾਂ, ਡੀਰੇਲ ਕਰ ਦਿੱਤੀ ਜਾਂਦੀ ਸੀ। ਤੁਹਾਡੀ ਇੱਕ ਯਾਦ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜ਼ਿਕਰ ਅਕਸਰ ਜਦੋਂ ਹੁੰਦਾ ਪੰਜਾਬ ਦੇ ਅੰਦਰ ਇੱਕ ਵੱਖਰੀ ਤਰ੍ਹਾਂ ਦਾ, ਤੁਹਾਡਾ ਵੀ ਇੱਕ ਕੋਈ ਇਸ ਤਰ੍ਹਾਂ ਦਾ ਮੁਲਾਕਾਤ ਆ ਉਹਨਾਂ ਨਾਲ, ਔਰ ਉਸ ਮੁਲਾਕਾਤ 'ਚ ਤੁਹਾਨੂੰ ਕਿਹਾ ਅੰਮ੍ਰਿਤ ਛਕੋ ਸ਼ਾਇਦ, ਇਹ ਕਿਹਾ ਤੁਹਾਨੂੰ? ਹਾਂ, ਮੈਂ ਉਹ ਜ਼ਰੂਰ ਦੱਸੋ। ਉਹ ਦੱਸਦਾ, ਮੈਂ ਨਾ ਐਕਚੁਲੀ ਪਹਿਲਾਂ ਮੇਰੇ ਸੰਤ ਭਿੰਡਰਾਂ ਨਾਲ ਕੋਈ ਬਹੁਤ ਵਾਹ ਵਾਸਤਾ ਨਹੀਂ ਸੀਗਾ, ਨਾ ਹੀ ਸਾਡੀ ਕੋਈ ਉਸ ਤਰ੍ਹਾਂ ਦੀ ਹੈਗੀ ਸੀ। ਲੇਕਿਨ ਸਾਡਾ ਜਦੋਂ ਇੱਕ ਮਸ਼ੀਨ ਲਿਆਂਦੀ ਮਹੇਸ਼ ਚੰਦਰ ਗਰੇਵਾਲ ਦਾ ਛੋਟਾ ਭਰਾ ਹੈ ਡਾਕਟਰ, ਉਹਦੇ ਨਾਲ ਮਿਲ ਕੇ ਸਾਡਾ, ਮੇਰਾ ਦੋਸਤ ਹੈ ਬਰਾੜ, ਪੈਸੇ ਉਹਨੇ ਖਰਚੇ ਅਤੇ ਅਸੀਂ ਤਾਂ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ। ਉਹ ਜਦੋਂ ਹੋਈ ਅਤੇ ਜਦੋਂ ਪੈਸੇ ਚੰਗੇ ਆਉਣ ਲੱਗੇ, ਹਾਲਾਂਕਿ ਕੰਪਨੀ ਬਣ ਗਈ, 25% ਸਾਡਾ ਦੋਨਾਂ, ਮੇਰਾ ਅਤੇ ਡਾਕਟਰ ਦਾ ਹੋ ਗਿਆ, 50% ਉਹਦਾ ਹੋ ਗਿਆ। ਲੇਕਿਨ ਜਦੋਂ ਪੈਸੇ ਜ਼ਿਆਦਾ ਕਮਾਉਣ ਲੱਗੇ, ਕਿਉਂਕਿ ਉਹਦੇ ਨਾਂ 'ਤੇ ਆਇਆ ਸੀ, ਉਹਨੇ ਕਹਿੰਦਾ ਵੀ ਤਾਂ ਮੈਨੂੰ ਦੇ, ਮੇਰੀ ਰਹਿ ਗਈ। ਅਸੀਂ ਕਹੇ ਨਹੀਂ, ਅਸੀਂ ਤਿੰਨਾਂ ਨੇ ਜਿੰਦੇ ਲਾ ਤੇ ਉਹਨੂੰ ਬੰਦ ਕਰਤੀ। ਇਹ ਪਹਿਲਾਂ ਟੌੜਾ ਸਾਹਿਬ ਕਹਿੰਦਾ, ਪਹਿਲਾਂ ਸੰਤ ਲੌਂਗੋਵਾਲ ਕੋਲ ਗਿਆ, ਉਹਨਾਂ ਨੂੰ ਮੈਂ ਦੱਸਿਆ, ਮੇਰੇ ਕੋਲ ਟੈਲੀਫੋਨ ਆਇਆ ਉਹਨਾਂ ਦਾ, ਮੈਂ ਕਿਹਾ ਜੀ ਆਹ ਕਹਾਣੀ ਹੈ, ਤੁਸੀਂ ਫੈਸਲਾ ਕਰ ਦਿਓ। ਕਹਿੰਦੇ ਨਹੀਂ ਕਰਨਾ, ਮੈਂ ਨਹੀਂ ਪਿੰਡਾਂ ਵਿੱਚ। ਟੌੜਾ ਸਾਹਿਬ ਕੋਲ ਗਿਆ, ਉਹਨਾਂ ਨੇ ਵੀ ਜਵਾਬ ਦਿੱਤਾ। ਫਿਰ ਉਹ ਸੰਤ ਪਿੰਡਾਂ ਵਾਲੇ, ਕਿਉਂਕਿ ਉਹਨਾਂ ਦੇ ਘਰ ਆਉਂਦੇ ਸੀ, ਉਹਨਾਂ ਨਾਲ ਬਹੁਤ ਪਿਆਰ ਸੀ,
ਉਹਨਾਂ ਕਰੇ ਮੇਰੇ ਉਹਨਾਂ ਦਾ ਪੀਏ ਦਾ ਟੈਲੀਫੋਨ ਆਇਆ ਕਿ ਸੰਤ ਯਾਦ ਕਰਦੇ। ਮੈਂ ਵੀ ਸਮਝਿਆ ਕੀ ਸੀ ਅਤੇ ਮੈਂ ਕਿਹਾ ਜੀ ਮੈਂ ਜੱਸਾ ਲੈ ਕੇ ਜਾਣਾ ਅਤੇ ਸੰਤਾਂ ਨੂੰ ਪੁੱਛ ਲਿਆ ਵੀ ਜੇ ਮੈਂ ਥੋੜ੍ਹਾ ਜਿਹਾ ਉਹ ਭਰਾ ਦੋ ਦਿਨ ਠਹਿਰ ਕੇ ਆ ਜਾਊਂ, ਕਹਿੰਦੇ ਕੋਈ ਨਹੀਂ ਦੋ ਦਿਨ ਠਹਿਰ ਅਤੇ ਕਹਿੰਦੇ ਦੋ ਦਿਨ ਠਹਿਰ ਪਾਕਿਸਤਾਨ ਲੈ ਕੇ ਜਾਣਾ। ਹਾਂ, ਪਾਕਿਸਤਾਨ ਜਾਣਾ ਸੀ ਅਤੇ ਮੈਨੂੰ ਮੈਂ ਗਿਆ ਅਤੇ ਉਹਨਾਂ ਨੂੰ ਨਾ ਪਹਿਲਾਂ ਬੁਲਾਇਆ ਉਹਨਾਂ ਨੇ ਅਤੇ ਮੈਂ ਉਹਨਾਂ ਨੂੰ ਦੱਸਿਆ ਸਾਰੀ ਕਹਾਣੀ। ਕਹਿੰਦੇ ਗੱਲ ਠੀਕ ਹੈ, ਮੈਂ ਬਿਲਕੁਲ ਠੀਕ ਹੈ। ਫਿਰ ਕਹਿੰਦੇ ਗਰੇਵਾਲ ਮੇਰੇ ਕੋਲ ਕਿਉਂ ਕਹਿ ਗਿਆ, ਮੈਂ ਪਤਾ ਨਹੀਂ ਜੀ ਤਾਂ ਤੁਹਾਨੂੰ ਤੁਸੀਂ ਕਹਿੰਦੇ। ਫਿਰ ਅਸੀਂ ਮੈਂ ਤਿੰਨਾਂ ਨੂੰ ਇਕੱਠੇ ਬਿਠਾਊ, ਸਾਨੂੰ ਤਿੰਨਾਂ ਨੂੰ ਬੁਲਾ ਲਿਆ ਅਗਲੇ ਦਿਨ ਹੀ। ਤਿੰਨਾਂ ਨੂੰ ਬਿਠਾ ਕੇ ਪੁੱਛਿਆ ਕਹਿੰਦੇ ਕਿਉਂ ਵੀ ਮੈਂ ਸਾਰੀ ਕਹਾਣੀ ਸੁਣਾਈ, ਕਹਿੰਦੇ ਠੀਕ ਹੈ ਇਹ। ਕਹਿੰਦੇ ਹਾਂਜੀ ਹੈ, ਗੱਲ ਤਾਂ ਠੀਕ ਹੈ। ਫਿਰ ਉਹ ਸੰਤ ਉਹਨਾਂ ਉਹਦੇ ਬਹੁਤ ਗਲ ਪਏ ਕਿ ਤੂੰ ਐਂ ਕਰਦਾ, ਮੇਰੇ 'ਤੇ ਬਹੁਤ ਵਿਸ਼ਵਾਸ ਕੀਤਾ ਉਹਨਾਂ ਨੇ ਐਵੇਂ ਕਹਾ। ਉਸ ਤੋਂ ਬਾਅਦ ਮੈਨੂੰ ਕਹਿੰਦੇ ਨਹੀਂ ਤੇਰੀ ਤਾਰੀਫ ਤਾਂ ਮੈਂ ਪਹਿਲਾਂ ਵੀ ਸੁਣੀ ਸੀ, ਤੂੰ ਅਤੇ ਜਸਵਿੰਦਰ ਬਰਾੜ ਦੋ ਭਾਈ ਅਮਰੀਕ ਸਿੰਘ ਦੀ ਇਲੈਕਸ਼ਨ 'ਚ ਨਹੀਂ ਆਏ ਸੀ, ਮਿਨਿਸਟਰ ਦੋ ਸੀ ਤੁਸੀਂ ਜਿਹੜੇ ਉਹਨੂੰ ਨਹੀਂ ਆਏ ਅਮਰਾਨਗਰ ਦੇ ਹੱਕ 'ਚ, ਅਤੇ ਉਹ ਵੀ ਤੇਰੀ ਬੜੀ ਤਾਰੀਫ ਸੁਣੀ ਸੀ, ਪਰ ਅੱਜ ਮਿਲ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਤੂੰ ਇਹ ਕੀਤਾ। ਇਸ ਕਰਕੇ ਉਹਨੂੰ ਉਸ ਤੋਂ ਬਾਅਦ ਮੇਰੇ 'ਤੇ ਉਹਨਾਂ ਨੂੰ ਭੇਜਤਾ, ਉਹਨਾਂ ਕਿਹਾ ਜਾਓ ਤੁਸੀਂ ਮੈਂ ਗੱਲ ਕਰਨੀ। ਫਿਰ ਤੁਹਾਨੂੰ ਕਿਹਾ ਅੰਮ੍ਰਿਤ ਛਕੋ? ਨਾ, ਉਹ ਸੀ ਇੱਥੇ ਮਿਲੇ ਅਸੀਂ ਜਦੋਂ ਪਹਿਲਾਂ ਮਿਲੇ, ਉਸ ਤੋਂ ਪਹਿਲਾਂ ਮਿਲੇ ਹਾਂ ਅਸੀਂ ਮਿਲਣ ਗਏ। ਪਹਿਲੀ ਵਾਰੀ ਮੈਂ ਮਿਲਿਆ ਉਸ ਦਿਨ, ਮੇਰੇ ਨਾਲ ਗਰੇਵਾਲ ਵੀ ਸੀ, ਉਸ ਦਿਨ ਮੇਰੇ ਨਾਲ ਬਰਾੜ ਵੀ ਸੀ ਅਤੇ ਗਰੇਵਾਲ ਯਾਨੀ ਭਰਾ, ਉਹ ਫਿਰ ਉਹੀ ਉਸੇ ਦਿਨ ਰਾਹੀਂ ਮੈਂ ਮਿਲਿਆ ਸੀ ਪਹਿਲੀ ਵਾਰੀ ਆ ਉੱਥੇ ਗੁਰਦਾਸ ਸਾਹਿਬ, ਅਤੇ ਮੈਨੂੰ ਕਹਿੰਦੇ ਉਹ ਦਾੜੀ ਬੰਨਦਾ ਸੀ ਮੈਂ, ਕਹਿੰਦੇ ਤੇਰੀ ਦਾੜੀ ਖਿਲਾਉਣੀ ਮੇਰੇ ਨਾਲ ਚੱਲ ਲੁਧਿਆਣੇ, ਅੱਜ ਜਾਣਾ ਮੈਂ ਬਸ ਚੱਲ ਮੇਰੇ ਨਾਲ ਤੇਰੀ ਦਾੜੀ ਖਿਲਾ ਦੂੰਗਾ। ਮੈਂ ਕਿਹਾ ਜੀ ਮੈਂ ਤਾਂ ਐਕਚੁਲੀ ਅਜੇ ਅੰਮ੍ਰਿਤ ਨਹੀਂ ਛਕਿਆ। ਕਹਿੰਦੇ ਉਹ ਕਿਉਂ ਨਹੀਂ ਛਕਿਆ? ਮੈਂ ਕਿਹਾ ਜੀ ਮੈਂ ਹਾਲਾਂਕਿ 80-85% ਪੋਲੀਟੀਕਲ ਬੰਦਿਆਂ ਤੋਂ ਘੱਟ ਝੂਠ ਬੋਲਦਾ, ਕੋਈ ਠੱਗੀ ਮਾਰਨ ਦੀ ਕੋਸ਼ਿਸ਼ ਨਹੀਂ ਕਰਦਾ, ਕੋਈ ਮਾੜੀ ਗੱਲ ਨਹੀਂ ਕਰਦਾ, ਪਰ ਪੋਲੀਟੀਕਲ ਬੰਦਾ ਝੂਠ ਬਲ ਜਾਂਦਾ, ਸਾਨੂੰ ਕਿਤੇ ਨਾ ਕਿਤੇ ਝੂਠ ਬੋਲਣਾ ਪੈਂਦਾ, ਕਈ ਗੱਲਾਂ ਐਸੀਆਂ ਕਰਨੀਆਂ ਪੈਂਦੀਆਂ ਜਿਹੜੀਆਂ ਕਿਸੇ ਵੀ ਮੈਂ ਸਮਝਦਾ ਅੰਮ੍ਰਿਤਧਾਰੀ ਤੋਂ ਠੀਕ ਨਹੀਂ। ਉਹ ਕਹਿੰਦੇ ਫਿਰ ਐਂ ਕਰ, ਦੋ ਕੁ ਮਿੰਟ ਅੱਧਾ ਕੁ ਮਿੰਟ ਸੋਚ ਕੇ ਕਹਿੰਦੇ ਇੱਕ ਹੋਰ ਮੈਂ ਦੱਸਦਾ ਕਿ ਜਦੋਂ ਤੂੰ ਅੰਮ੍ਰਿਤ ਛਕ ਲਿਆ ਅਤੇ ਫਿਰ ਜਦੋਂ ਤੂੰ ਝੂਠ ਬੋਲੇਗਾ ਜਾਂ ਮਾੜੀ ਗੱਲ ਕਰੇਗਾ ਤਾਂ ਤੇਰੇ ਮਨ 'ਚ ਆਊਗਾ ਕਿ ਮੈਂ ਤਾਂ ਯਾਰ ਅੰਮ੍ਰਿਤ ਛਕਿਆ ਹੋਇਆ, ਅਤੇ ਉਹਦੇ ਨਾਲ ਤਾਂ ਸਮਾਂ ਤੂੰ ਠੀਕ ਹੋਵੇਗਾ। ਚਲੋ ਮੈਂ ਕੋਈ ਨਹੀਂ ਜੀ, ਮੈਂ ਅੱਜ ਤਾਂ ਮੈਂ ਜਾ ਨਹੀਂ ਸਕਣਾ, ਮੁਸ਼ਕਿਲ ਹੈ। ਕਹਿੰਦੇ ਫਿਰ ਕੱਲ੍ਹ ਤਾਂ ਮੈਂ ਬੰਬੇ 'ਚ ਰਿਹਾ, ਮੈਂ ਫਿਰ ਇੱਕ ਦੋ ਦਿਨ 'ਚ ਆ ਜਾਂਦਾ। ਕਹਿੰਦੇ ਕੱਲ੍ਹ ਨੂੰ ਤਾਂ ਮੈਂ ਬੰਬੇ ਜਾ ਰਿਹਾ, ਅਤੇ ਉਹ ਫਿਰ ਅਗਲੇ ਦਿਨ ਬੰਬੇ ਗਏ ਜਿਹੜਾ ਵਾਕਿਆ ਹੋਇਆ ਸੀ। ਇਸ ਕਰਕੇ ਪਹਿਲੀ ਮੁਲਾਕਾਤ ਸੀ ਉਹ ਤਾਂ ਮੇਰੀ, ਇਹ ਮੁਲਾਕਾਤ ਦੂਜੀ ਤੀਜੀ ਸੀ ਜਿਹੜੀ ਮੈਂ ਦੱਸ ਰਿਹਾ। ਵੈਸੇ ਵਿਅਕਤੀਗਤ ਸ਼ਖਸੀਅਤ ਦੇ ਤੌਰ 'ਤੇ ਉਹ ਦੇਖੋ, ਲੋਕਾਂ ਨੇ ਬਦਨਾਮ ਬਹੁਤ ਹੋਏ ਕੀਤਾ ਉਹਨਾਂ ਨੂੰ, ਪਰ ਉਹਨਾਂ ਨੇ ਇੱਕ ਤਾਂ ਇਹ ਨਹੀਂ ਸੀ ਕਿ ਉਹ ਐਂ ਹਿੰਦੂਆਂ ਦੇ ਖਿਲਾਫ ਸੀ, ਨਾ ਹੀ ਉਹ ਇਹ ਗੱਲ ਦੇ ਖਿਲਾਫ ਸੀ ਕਿ ਕੋਈ ਖਾਲਿਸਤਾਨ ਦੇ ਹੱਕ ਸੀ। ਉਹ ਇਹ ਕਹਿੰਦੇ ਰਹੇ ਨਾ ਵੀ ਜੇ ਕੋਈ ਖਾਲਿਸਤਾਨ ਦੇ ਅਸੀਂ ਜਵਾਬ ਨਹੀਂ ਦਿੰਦੇ। ਉਹ ਇਹ ਕਹਿੰਦੇ ਸੀ ਪੰਜਾਬ ਦੇ ਜਿਹੜੇ ਵਾਅਦੇ ਕੀਤੇ ਨੇ ਸਰਕਾਰਾਂ ਨੇ, ਪੰਜਾਬ ਨਾਲ ਜੋ ਧੱਕੇ ਹੋਏ ਨੇ ਉਹ ਦੂਰ ਕੀਤੇ ਜਾਣ, ਔਰ ਉਹ ਗੱਲ ਕਰਨ ਨੂੰ ਵੀ ਤਿਆਰ ਹੋ ਗਏ ਸੀ। ਤੁਹਾਡੇ ਯਾਦ ਹੋਣਾ ਕਿ ਤਿਵਾੜੀ ਸਾਹਿਬ ਨੂੰ ਕਿਉਂ ਮਾਰਿਆ, ਕਿਹਨੇ ਮਾਰਿਆ, ਇਹ ਵੀ ਅਜੇ ਤੱਕ ਕਿਸੇ ਨੂੰ ਪਤਾ ਲੱਗ ਸਕਿਆ, ਕਿਉਂਕਿ ਤਿਵਾੜੀ ਸਾਹਿਬ ਨਾਲ ਗੱਲ ਮੁੱਕ ਕੇ ਇੰਦਰਾ ਗਾਂਧੀ ਨਾਲ, ਪ੍ਰਾਈਮ ਮਿਨਿਸਟਰ ਨਾਲ ਗੱਲ ਉਹਨਾਂ ਦੀ ਹੋਣ ਦੀ ਜਾ ਰਹੀ ਸੀ ਕਿ ਪੰਜਾਬ ਦੇ ਹੱਕ ਸਾਨੂੰ ਦਿਓ, ਕੋਈ ਮਾੜੀ ਗੱਲ ਨਹੀਂ ਸੀ। ਲੇਕਿਨ ਕੁਛ ਏਜੰਸੀਆਂ ਕਹਿ ਲਓ ਕੀ ਹੈ ਕੀ ਨੇ, ਉਹਦੇ ਬਾਅਦ ਤਿਵਾੜੀ ਸਾਹਿਬ ਨੂੰ ਮਾਰ ਦਿੱਤਾ ਗਿਆ, ਅਤੇ ਉਹ ਬਹੁਤ ਨੇੜੇ ਸੀ ਤਿਵਾੜੀ ਸਾਹਿਬ, ਅਤੇ ਤਿਵਾੜੀ ਸਾਹਿਬ ਤਾਂ ਹਿੰਦੂ ਸੀ ਨਾ। ਇਹ ਵੀ ਗਲਤ ਹੈ, ਤੁਸੀਂ ਜਿਹੜੇ ਉਹਨਾਂ ਨੂੰ ਮਿਲਦੇ ਰਹੇ ਨੇ, ਜਰਨਲਿਸਟ ਮਿਲਦੇ ਰਹੇ ਨੇ, ਉਹਨਾਂ ਤੋਂ ਪੁੱਛੋ ਕੋਈ ਇਸ ਤਰ੍ਹਾਂ ਉਹ ਕਿਸੇ ਸੁਬਰਮਨਿਯਮ ਸਵਾਮੀ ਤੋਂ ਪੁੱਛੋ ਤਾਂ ਸਹੀ, ਉਹ ਕਹਿੰਦਾ ਜੀ ਮੈਂ ਕਹਿੰਦਾ ਸਭ ਤੋਂ ਵਧੀਆ ਸੀ ਇਹ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੀਆਂ ਸਾਰੀਆਂ ਗੱਲਾਂ ਠੀਕ ਹੋਣਗੀਆਂ, ਲੇਕਿਨ ਸੱਚੇ ਸੁੱਚੇ ਜ਼ਰੂਰ ਸੀ ਉਹ, ਜਿਹੜੀ ਗੱਲ ਕਹਿੰਦੇ ਸੀ ਖੜਦੇ ਵੀ ਸੀ, ਔਰ ਗੱਲ ਉਹ ਸੱਚੀ ਕਰਦੇ ਸੀ ਚਾਹੇ ਕਿਸੇ ਨੂੰ ਬੁਰੀ ਲੱਗਦੀ ਸੀ। ਅੱਛਾ, ਤੁਹਾਨੂੰ ਕੋਈ ਸਿੱਖ ਇਤਿਹਾਸ ਚੋਂ ਬਹੁਤ ਸਾਰੇ ਵੱਡੇ ਲੋਕ ਹੋਏ ਨੇ ਜਾਂ ਮੌਜੂਦਾ ਜਿਹੜਾ ਮਾਡਰਨ ਪੰਜਾਬ ਆ ਜਿਹਦੀ ਤੁਹਾਡੇ ਤੋਂ ਪਹਿਲਾਂ ਵੀ ਰਾਜ, ਤੁਹਾਨੂੰ ਕਿਹੜਾ ਬੰਦਾ ਇੱਕ ਇਹੋ ਜਿਹਾ ਇੰਪ੍ਰੈਸ ਕਰਦਾ, ਕੀ ਹੈ ਤੁਹਾਡਾ ਸਿਆਸਤ ਦੇ ਅੰਦਰ, ਤੁਹਾਨੂੰ ਲੱਗਦਾ ਕਿਹਾ ਬੰਦਾ ਸਿਆਸਤ ਦੇ ਅੰਦਰ ਗੁਰੂ ਸਾਹਿਬਾਨ ਦੇ ਦੌਰ ਤੋਂ ਬਾਅਦ, ਜੇ ਮੈਂ ਕਹਾਂ ਬੰਦਾ ਸਿੰਘ ਬਹਾਦਰ ਦੇ ਦੌਰ ਤੋਂ ਬਾਅਦ, ਤੁਹਾਨੂੰ ਕੋਈ ਕਿਹੋ ਜਿਹਾ ਕਰੈਕਟਰ ਹੈ, ਕਿਹੋ ਜਿਹਾ ਕਿਰਦਾਰ ਜਿਹੜਾ ਤੁਹਾਨੂੰ ਲੱਗਦਾ ਹੈਗਾ ਕਿ ਇਹਦੇ ਵਰਗੀ ਰਾਜਨੀਤੀ ਜਾਂ ਇਹਦੇ ਵਰਗਾ ਚੀਜ਼ਾਂ ਹੋਣੀਆਂ ਚਾਹੀਦੀਆਂ? ਦੇਖੋ, ਕਰੈਕਟਰ ਦੀ ਗੱਲ ਸੁਣੋ, ਰਾਜਨੀਤੀ ਤੋਂ ਵੱਖਰਾ ਲਾ ਲਓ,
ਸ਼੍ਰੋਮਣੀ ਅਕਾਲੀ ਦਲ ਦੇ ਜੋ ਪੁਰਾਣੇ ਪ੍ਰਧਾਨ ਰਹੇ ਨੇ, ਚਾਹੇ ਬਾਬਾ ਖੜਕ ਸਿੰਘ ਰਹੇ, ਚਾਹੇ ਮਾਸਟਰ ਤਾਰਾ ਸਿੰਘ ਰਹੇ, ਹਾਂਜੀ, ਚਾਹੇ ਮੋਹਨ ਸਿੰਘ ਤੁੜ ਰਹੇ, ਚਾਹੇ ਕੋਈ ਵੀ ਰਹੇ, ਚਲਵੰਡੀ ਸਾਹਿਬ ਰਹੇ, ਸੰਤ ਲੌਂਗੋਵਾਲ ਰਹੇ, IGP ਦੇ ਨਾਲ ਪ੍ਰਧਾਨ ਟੌੜਾ ਸਾਹਿਬ ਰਹੇ, ਇਹ ਬੜੇ ਵੱਡੇ ਉਸ ਦੇ ਰਹੇ ਨੇ। ਪਰ ਜਦੋਂ ਬਿਲਕੁਲ ਹੀ ਸਾਰਿਆਂ ਨੂੰ ਵੱਖਰੇ ਬਾਹਰ ਕਰਤਾ ਨਾ, ਉਦੋਂ ਬਾਅਦ ਉਹੀ ਕਾਰਨ ਹੋਇਆ ਕਿ ਪਹਿਲਾਂ ਡੈਮੋਕ੍ਰੇਸੀ ਸੀ। ਜਿੰਨੀ ਚਿਰ ਬਾਦਲ ਸਾਹਿਬ ਨੇ ਵੱਡਿਆਂ ਨੇ ਇਸ ਨੂੰ ਆਪਣੇ ਪਰਿਵਾਰ 'ਚ ਨਹੀਂ ਲਿਆਂਦਾ ਸੀ ਤਾਂ ਉਨੀ ਦੇਰ ਇਹ ਰਾਜਨੀਤੀ ਚੱਲਦੀ ਸੀ। ਮੇਰੇ ਯਾਦ ਹੈ, ਮੈਂ ਅੱਜ ਵੀ ਕਹਿਣਾ ਬਾਦਲ ਸਾਹਿਬ ਜਿਉਂਦੇ ਕਦੇ ਪੁੱਛ ਲਿਓ। PGIC ਮਾਰਸ਼ੀ ਦੇ ਮਨਪ੍ਰੀਤ ਛੱਡ ਰਿਹਾ ਸੀ, ਮੈਂ ਅਤੇ ਗੁਰਦੇਵ ਬਾਦਲ ਗਏ ਉਹਨਾਂ ਦਾ ਪਤਾ ਲੈਣ। ਮੈਂ ਕਿਹਾ ਜੀ, ਕਹਿੰਦੇ ਮੰਨਦਾ ਨਹੀਂ, ਮੈਂ ਤਾਂ ਖਾਲੀ ਕਾਗਜ਼ 'ਤੇ ਵੀ ਦਸਤਖਤ ਕਰਦੇ। ਮੈਂ ਜੀ ਤੁਸੀਂ ਦਾਸ ਨੂੰ ਬੁਲਾ ਲਓ। ਕਹਿੰਦੇ ਗੱਲ ਠੀਕ ਹੈ, ਮੈਂ ਦਾਸ ਨੂੰ ਬੁਲਾਉਣਾ। ਅਸੀਂ ਮੈਂ 30 ਦਿਨ ਗਿਆ, ਮੈਂ ਜੀ ਦਾਸ ਆਇਆ ਨਹੀਂ। ਕਹਿੰਦੇ ਆਉਣ ਨਹੀਂ ਦਿੱਤਾ ਉਹਨੇ। ਮਨ ਭਰ ਕੇ ਮੈਨੂੰ ਕਹਿਣ ਲੱਗੇ, ਗਲਤੀ ਮੇਰੀ ਹੈ, ਮੈਂ ਦੋਨਾਂ ਨੂੰ ਪੋਲੀਟਿਕਸ ਲਿਆਂਦਾ, ਜਿਹੜਾ ਮਨਪ੍ਰੀਤ ਨੂੰ ਵੀ ਅਤੇ ਸੁਖਬੀਰ ਨੂੰ, ਸਰ ਮੈਨੂੰ ਇੱਕ ਲਿਆਉਣਾ ਚਾਹੀਦਾ ਸੀ। ਅਤੇ ਲੇਕਿਨ ਉਦੋਂ ਬਾਅਦ ਫਿਰ ਸਾਰਾ ਪਰਿਵਾਰ ਹੀ ਆ ਗਿਆ। ਤੁਸੀਂ ਬਹੁਤ ਕੁਛ ਦੇਖ ਲਿਆ, ਜਿੰਨਾ ਕੁਛ ਤੁਸੀਂ ਦੇਖਿਆ ਕਿੰਨੇ ਲੋਕਾਂ ਨੇ ਦੇਖਿਆ ਹੋਊਗਾ। ਮੈਂ ਛੱਡੋ ਯਾਰ, ਮੈਂ ਦੱਸਦਾ, ਜਦੋਂ ਮੈਂ ਇਲੈਕਸ਼ਨ ਹਾਰ ਗਿਆ 97 ਦੀ, ਅਤੇ ਮੈਂ ਸੈਂਟਰ 'ਚ ਚਲੇ ਗਿਆ, ਮਿਨਿਸਟਰ ਬਣ ਗਿਆ ਉੱਥੇ। ਉਦੋਂ ਬਾਅਦ ਉਹਦੀ ਡੈਥ ਹੋ ਗਈ ਬਦਕਿਸਮਤੀ ਨਾਲ, MLA ਦੀ, ਭਗਵਾਨ ਦਾਸ ਦੀ, ਰੋੜੇ ਦੀ। ਉਸ ਤੋਂ ਬਾਅਦ ਇਲੈਕਸ਼ਨ ਆ ਗਈ, ਮੈਨੂੰ ਬਾਦ ਸਾਹਿਬ ਨੇ ਪੁੱਛਿਆ, ਬਾਦ ਸਾਹਿਬ ਜਿੰਦੇ ਜੋ ਗੱਲ ਕਰ ਲਓ। ਮੈਨੂੰ ਕਹਿੰਦੇ ਕਿਹਨੂੰ ਲੜੀਏ? ਮੈਂ ਜੀ ਕੋਈ ਵੀ ਦੇਖ ਲਓ, ਜਸਦਾਰ ਕੋਈ ਚੰਗਾ ਬੰਦਾ ਲੜਾ ਲਓ। ਕਹਿੰਦੇ ਕਾਕਾ 25 ਸਾਲ ਦਾ ਹੋ ਗਿਆ, ਉਦੋਂ ਛੋਟੇ ਸੀ। ਮੈਂ ਇਮਾਨਦਾਰੀ ਨਾਲ ਕਹਿੰਦਾ, ਜੋ ਮੈਂ ਕਹਿੰਦਾ ਸੱਚਾਈ ਦੀ ਗੱਲ ਕਰਦਾ। ਕਹਿੰਦੇ ਹੋ ਗਿਆ? ਮੈਂ ਕਿਹਾ ਜੀ ਹੋ ਤਾਂ ਗਿਆ, ਉਹ 25 ਸਾਲ ਦਾ ਹੋਊਗਾ ਸ਼ਾਇਦ, 26 ਦੇ ਹੋ ਗਿਆ ਜੇ, 25 ਤੋਂ ਉੱਪਰ ਹੋ ਗਿਆ। ਪਰ ਮੈਂ ਕਿਹਾ ਜੀ ਉਹ ਤਾਂ 12 ਵਜੇ ਤੱਕ ਉੱਠਦਾ ਹੀ ਨਹੀਂ ਉਦੋਂ ਹੋਇਆ। ਹਾਂ, ਮੈਂ ਕਿਹਾ ਉਹ ਤਾਂ 12 ਵਜੇ ਉੱਠਦਾ, ਉਹਨੇ ਪੋਲੀਟਿਕਸ 'ਚ ਕਿੱਥੇ ਕਾਮਯਾਬ ਹੋਣਾ। ਕਹਿੰਦੇ ਨਹੀਂ, ਉਸੇ ਨੂੰ ਲੜਾਉਣਾ। ਮੈਂ ਲੜਾ ਲਓ ਜੀ, ਮੈਂ ਇਹਦੀ ਕਹਾਂ, ਮੈਂ ਉਦੋਂ ਬਾਅਦ ਮੈਂ ਨਾ ਕਰਾਂ, ਮੈਂ ਕਹਾਂ ਕਰੀ, ਮੈਂ ਕਿਹਾ ਜੀ ਲੜਾ ਲਓ। ਉਸ ਤੋਂ ਬਾਅਦ ਉਹ ਇਲੈਕਸ਼ਨ ਜਿੱਤ ਗਿਆ, ਅਤੇ ਉਦੋਂ ਬਾਅਦ ਉਹ ਤਾਂ ਉਹਨੇ ਆਪਦੀ ਉਹ ਸੀ। ਮੈਂ ਮਿਨਿਸਟਰ ਬਣਨ ਲਈ ਉਹਦੇ ਲਈ ਨਹੀਂ ਕਿਹਾ ਸੀ। ਬਾਦਲ ਸਾਹਿਬ ਕਹਿੰਦੇ, ਮੈਨੂੰ ਟੈਲੀਫੋਨ ਕੀਤਾ, ਕਹਿੰਦੇ ਕਾਕਾ ਨੂੰ ਮਿਨਿਸਟਰ ਬਣਾ ਰਹੇ ਹਾਂ। ਮੈਂ ਕਿਹਾ ਜੀ ਮਿਹਰਬਾਨੀ ਤੁਹਾਡੀ, ਬਣਾ ਦਿਓ। ਅਤੇ ਜਦੋਂ ਉਹਨੂੰ ਮਹਿਕਮਾ, ਮੈਨੂੰ ਪੁੱਛਣ ਲੱਗੇ ਕਿ ਬਾਅਦ 'ਚ 2-3 ਦਿਨ ਬਾਅਦ ਕਿ ਮਹਿਕਮਾ ਟਰਾਂਸਪੋਰਟ ਦੇ ਰਿਹਾ ਮੈਨੂੰ। ਮੈਂ ਕਿਹਾ ਜੀ ਟਰਾਂਸਪੋਰਟ ਦਾ ਕੀ ਹੈ? ਜੇ ਨੌਜਵਾਨਾਂ ਨੂੰ ਕੋਈ ਚੰਗਾ ਡਿਵੈਲਪਮੈਂਟ ਦਾ ਮਹਿਕਮਾ ਦਿਓ। ਕਹਿੰਦੇ ਮੈਂ ਸੋਚਦਾ ਜੀ ਤੁਹਾਡੇ ਕੋਲ ਰਿਹਾ ਪਹਿਲਾਂ। ਮੈਂ ਕਿਹਾ ਨਹੀਂ ਜੀ, ਟਰਾਂਸਪੋਰਟ ਮੇਰੀ ਸੋਚ ਹੈ ਵੀ ਉਹਨੂੰ ਟਰਾਂਸਪੋਰਟ ਨਹੀਂ, ਕੋਈ ਡਿਵੈਲਪਮੈਂਟ। ਮੈਂ ਇੱਥੋਂ ਤੱਕ ਮੇਰੀ ਸਿਫਾਰਿਸ਼ ਉਹਦੀ ਸੀ। ਫਾਈਨਾਂਸ ਡਿਪਾਰਟਮੈਂਟ ਮਿਲਿਆ ਉਹਨੂੰ, ਉਦੋਂ ਮੈਂ ਰੋਕਿਆ। ਮੈਂ ਕਿਹਾ ਜੀ, ਕਹਿੰਦੇ ਮੈਂ ਇਹਨੂੰ ਫਾਈਨਾਂਸ ਮਿਨਿਸਟਰ ਦੇਣਾ, ਮੈਂ ਫਾਈਨਾਂਸ ਡਿਪਾਰਟਮੈਂਟ ਦੇਣਾ ਜਦੋਂ ਦੂਜੀ ਵਾਰ ਬਣਾਇਆ। ਦੂਜੀ ਵਾਰ ਤਾਂ ਮੈਥੋਂ ਪੁੱਛਿਆ ਵੀ ਨਹੀਂ, ਔਰ ਆਪ ਹੀ ਬਣਾਇਆ ਉਹਨਾਂ ਨੇ। ਅਤੇ ਮੈਂ ਉਹਨਾਂ ਨੂੰ ਕਿਹਾ ਜੀ ਹੋਰ ਕਿਸੇ ਨੂੰ ਦੇ ਦਿਓ ਫਾਈਨਾਂਸ, ਫਾਈਨਾਂਸ ਮਨਪ੍ਰੀਤ ਹੈਗਾ ਨਾ, ਉਦੋਂ ਇਹ ਸੀਗਾ ਸੁਖਬੀਰ ਸੀ, ਆਦੇਸ਼ ਹੈਗਾ, ਅਤੇ ਇਹਨਾਂ ਨੂੰ ਦੇ ਦਿਓ, ਪੜ੍ਹੇ ਲਿਖੇ ਨੇ। ਕਹਿੰਦੇ ਨਹੀਂ, ਇਹਨੂੰ ਦੇਣਾ। ਮੈਂ ਚਲੋ ਤੁਹਾਡੀ ਮਰਜ਼ੀ, ਇਹਦਾ ਪ੍ਰੈਰੋਗੇਟ ਹੈ ਤੁਹਾਡਾ। ਇਸ ਕਰਕੇ ਇਹਦਾ ਉਦੋਂ ਬਾਅਦ ਮੇਰਾ ਕੋਈ ਬਹੁਤ ਜ਼ਿਆਦਾ ਇਹਨੂੰ ਅੱਗੇ ਲਿਆਉਣ ਲਈ ਰੋਲ ਨਹੀਂ ਹੈ। ਇਹ ਠੀਕ ਹੈ, ਉੱਧਰ ਮੈਂ ਜ਼ਰੂਰ ਕਿਹਾ ਜਦੋਂ ਇਹਨਾਂ ਨੇ ਕਿਹਾ ਵੀ ਨਹੀਂ ਇਹਨੂੰ ਲੜਾਉਣਾ, ਮੈਂ ਕਿਹਾ ਫਿਰ ਲੜਾ ਲਓ। ਪਰ ਤੁਹਾਨੂੰ ਇੰਨਾ ਤਾਂ ਨਹੀਂ, ਪਹਿਲਾਂ ਮੈਨੂੰ ਇਹ ਸੀ ਵੀ MBA ਕੀਤੀ ਹੈ, ਕੋਈ ਬਿਜ਼ਨਸ ਕਰ ਲਏ। ਤੁਹਾਡੇ ਜਵਾਈ ਡਾਇਰੈਕਟ ਆਏ ਨੇ ਜਾਂ ਉਹ ਤੁਹਾਡੀ? ਨਹੀਂ, ਉਹਦੇ 'ਚ ਲੋਕਾਂ ਨੇ ਕਿਹਾ, ਪੁੱਛ ਲਓ ਵੀ। ਮੈਂ ਤਾਂ ਉਹਨਾਂ ਨੂੰ ਰੋਕਿਆ, DC ਰਹੇ ਨੇ ਲੰਮਾ ਸਮਾਂ, ਬਹੁਤ ਲੰਮਾ ਸਮਾਂ ਰਹੇ, ਲੋਕ ਬਹੁਤ ਪਾਪੂਲਰ ਸੀਗਾ ਉੱਥੇ। ਇਹਨਾਂ ਦੇ ਵਰਕਰਾਂ ਨੇ ਵੀ ਆ ਕੇ ਮੈਨੂੰ ਵੀ ਕਿਹਾ, ਮੈਂ ਵਰਕੇ ਕਿਹਾ, ਮੈਂ ਉਹਨੂੰ ਕਾਹਨੂੰ ਅਜੇ 1.5 ਸਾਲ ਪਿਆ, ਉਹ ਤਾਂ ਕਾਹਦੇ ਲਈ ਕਰਨੇ ਹੋ? ਅਤੇ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਉਹ ਬੜਾ ਪਾਪੂਲਰ, ਉਹ ਤੋਂ ਬਿਨਾਂ ਕੋਈ ਕੈਂਡੀਡੇਟ ਹੀ ਨਹੀਂ। ਪਤਾ ਨਹੀਂ ਗੋਡ ਨੋਸ ਕਿਉਂ ਉਹਦੇ ਪ੍ਰੈਸ਼ਰ ਪਾਉਂਦੇ ਰਹੇ। ਮੈਂ ਉਹਨੂੰ ਜਵਾਬ ਥੋੜ੍ਹਾ ਦੇ ਸਕਦਾ ਸੀ, ਮੈਂ ਇਹ ਕਹਿ ਸਕਦਾ ਸੀ ਵੀ ਨਾ ਦਿਓ ਜਾਂ ਨਾ ਲੜੋ। ਪਰ ਮੈਂ ਉਹਨਾਂ ਨੂੰ ਕਦੇ ਨਹੀਂ ਕਿਹਾ ਵੀ ਉਹਨੂੰ ਦਿਓ। ਉਹਨਾਂ ਨੇ ਕਿਹਾ ਅਤੇ ਉਹਨੂੰ ਮੈਂ ਨਾ ਵੀ ਨਹੀਂ ਕਿਹਾ। ਮੈਂ ਇਹ ਨਹੀਂ ਕਿਹਾ ਵੀ ਮੈਂ ਕਹਾਂ ਤੁਹਾਡੇ ਕੋਲ, ਮੈਂ ਉਹਨੂੰ ਕਿਹਾ ਵੀ ਨਾ। ਉਹਨੂੰ ਮੈਂ ਜ਼ਰੂਰ ਕਿਹਾ ਸੀ, ਮੈਂ ਦੇਖ ਲਿਆ ਔਖਾ ਬੜਾ ਇਹ ਰਸਤਾ, ਜੇ ਤੈਨੂੰ ਲਿਆਉਂਦਾ ਤਾਂ ਹੈਗੇ ਨੇ।
ਤੇ ਪਰ ਰਸਤਾ ਬੜਾ ਔਖਾ ਹੈ ਤੇ ਉਹ ਕਹਿੰਦਾ ਚਲੋ ਦੇਖ ਲੈਂਦੇ ਹਾਂ ਇਹ ਵੀ ਗਲਤ ਕਰਕੇ ਦੇਖ ਲੈਂਦੇ ਸਰਗਰਮ ਤਾਂ ਤੁਹਾਨੂੰ ਪਤਾ ਅਫਸਰ ਰਿਹਾ ਬਹੁਤ ਘੱਟ ਸਰਗਰਮੀ ਹੈ ਉਹਦੇ 'ਚ ਪਤਾ ਨਹੀਂ ਹੁਣ ਉਹ ਪੋਲੀਟਿਕਸ 'ਚ ਕਿੰਨਾ ਕੁ ਇੰਟਰਸਟ ਲੈਂਦਾ ਉਹ ਤਾਂ ਪੁੱਛਣਾ ਪਊ ਉਹਨੂੰ ਤਾਂ ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਮੰਨਿਆ ਜਾਵੇ ਕਿ ਢੀਂਡਸਾ ਦੇ ਜ਼ਰੀਏ ਅਕਾਲੀ ਰਾਜਨੀਤੀ ਬਦਲਣ ਜਾ ਰਹੀ ਹੈ ਨਹੀਂ ਇਹ ਮੈਂ ਨਹੀਂ ਕਹਿ ਸਕਦਾ ਕਦੇ ਕਿਸੇ ਦੇ ਅਕਾਲ ਪੁਰਖ 'ਤੇ ਮੈਨੂੰ ਇੱਕ ਭਰੋਸਾ ਹੈ ਮੈਂ ਜ਼ਿੰਦਗੀ 'ਚ ਉਸ ਪਰਮਾਤਮਾ ਦੇ ਉਸ ਅਕਾਲ ਪੁਰਖ 'ਤੇ ਭਰੋਸਾ ਰੱਖ ਕੇ ਕੋਈ ਫੈਸਲੇ ਕੀਤੇ ਨੇ ਔਰ ਬਹੁਤ ਵਾਰੀ ਮਿਲੀ ਹੈ ਪਰ ਮੈਂ ਇਹ ਨਹੀਂ ਕਹਿੰਦਾ ਉਹਦੇ ਹੱਥ 'ਚ ਹੈ ਕਿ ਉਹਨੇ ਕਾਮਯਾਬੀ ਦੇਣੀ ਹੈ ਉਸ 'ਤੇ ਠੀਕ ਢੰਗ ਨਾਲ ਸਾਡਾ ਚੱਲਣਾ ਕਿ ਨਹੀਂ ਚੱਲਣਾ ਠੀਕ ਹੈ ਅਸੀਂ ਲੋਕ ਇਹ ਵੀ ਕਹਿੰਦੇ ਨੇ ਬਲਮਨ ਦੀ ਲੱਕੜੀ ਇਕੱਠੀ ਹੁੰਦੀ ਹੋਰ ਹੈ ਇਹ ਕਦੇ ਆ ਕੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਲੋਕਾਂ ਦੀ ਸਪੋਰਟ ਤਾਂ ਲੈਣੀ ਪੈਣੀ ਹੈ ਇਹ ਤਾਂ ਸਿਰਫ ਇੱਕ ਦਿਖਾਉਣ ਲਈ ਕੀਤਾ ਸੀ ਤਾਕਤ ਹੈ ਲੋਕਾਂ ਦੀ ਜਿਹਦਾ ਲੋਕਾਂ ਨੇ ਵਿਸ਼ਵਾਸ ਕੀਤਾ ਲੱਗਦਾ ਕਰ ਲੈਣਗੇ ਮੈਨੂੰ ਉਮੀਦ ਹੈ ਕਿ ਜੇ ਅਸੀਂ ਜਿਸ ਤਰ੍ਹਾਂ ਚੱਲੇ ਹਾਂ ਜਿਸ ਤਰ੍ਹਾਂ ਮੈਨੂੰ ਮਾਨ ਸਤਿਕਾਰ ਲੋਕ ਦਿੰਦੇ ਨੇ ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਮੈਨੂੰ ਟੈਲੀਫੋਨ ਆ ਰਹੇ ਨੇ ਔਰ ਜਿਸ ਤਰ੍ਹਾਂ ਲੋਕ ਮੈਨੂੰ ਮਿਲ ਕੇ ਗੱਲ ਕਰ ਰਹੇ ਨੇ ਜਾਂ ਜਿਸ ਤਰ੍ਹਾਂ ਬਿਨਾਂ ਕੋਈ ਗੱਡੀਆਂ ਦਿੱਤੇ ਬਿਨਾਂ ਕਿਸੇ ਤੋਂ ਕੀਤੇ ਕੋਈ ਬਿਨਾਂ ਕਿਸੇ ਪੈਸਾ ਖਰਚਣ ਦੇ ਅਤੇ ਲੋਕਾਂ ਨੇ ਐਡਾ ਵੱਡਾ ਸਾਥ ਦਿੱਤਾ ਕੱਲ੍ਹ ਮੈਨੂੰ ਲੱਗਦਾ ਕਿ ਲੋਕਾਂ 'ਤੇ ਬਹੁਤ ਹੌਲੀ ਹੌਲੀ ਅਸੀਂ ਵਿਸ਼ਵਾਸ ਪੈਦਾ ਕਰ ਲਵਾਂਗੇ ਅਤੇ ਤੁਹਾਨੂੰ ਇਹ ਵੀ ਲੱਗਦਾ ਹੈਗਾ ਕਿ ਵਿਸ਼ਵਾਸ ਉੱਠ ਚੁੱਕਿਆ ਕਿਉਂਕਿ ਸੁਖਬੀਰ ਬਾਦਲ ਤਾਂ ਕਹਿੰਦੇ ਨੇ ਜਿਹੜਾ ਵੀ ਗਿਆ ਵਾਪਸ ਆਇਆ ਇੱਥੇ ਵਾਪਸ ਆਉਣਾ ਪੈਣਾ ਸਭ ਨੂੰ ਇੱਥੇ ਮੁਕਤੀ ਹੈ ਇਸੇ ਅਕਾਲੀ ਦਲ 'ਚ ਸਭ ਨੂੰ ਮੁਕਤੀ ਮਿਲੇਗੀ ਇਹ ਵਕਤ ਹੋਏਗਾ ਬਲਦੇ ਵੀ ਰਹੇ ਨੇ ਕਿੰਨੇ ਬਲਦੇ ਜੀ ਪ੍ਰਧਾਨ ਸੰਤ ਮਾਸਟਰ ਤਾਰਾ ਸਿੰਘ ਬਦਲਿਆ ਨਹੀਂ ਸੰਤ ਫਤਿਹ ਸਿੰਘ ਬਦਲਿਆ ਨਹੀਂ ਤੁੜ ਬਦਲਿਆ ਨਹੀਂ ਤਲਵੰਡੀ ਬਦਲਿਆ ਨਹੀਂ ਕਿਹੜਾ ਪ੍ਰਧਾਨ ਹੈ ਜਿਹੜਾ ਨਹੀਂ ਬਦਲਿਆ ਮੈਨੂੰ ਦੱਸੋ ਕਿਹੜਾ ਇੱਕ ਪ੍ਰਧਾਨ ਦੱਸ ਦਿਓ ਸੰਤ ਲੌਂਗੋਵਾਲ ਵਿਚਾਰੇ ਉਹ ਤਾਂ ਸ਼ਹੀਦ ਹੀ ਹੋ ਗਏ ਜੇ ਤੁਹਾਡੇ ਤੇ ਹੀ ਮੈਂ ਲਾਸ ਸਵਾਲ ਆ ਇਹੀ ਉਹ ਕਹਿੰਦੇ ਨੇ ਢੀਂਡਸਾ ਨੂੰ ਕੀ ਨਹੀਂ ਦਿੱਤਾ ਅਕਾਲੀ ਦਲ ਨੇ ਸਭ ਕੁਝ ਹੀ ਦਿੱਤਾ ਉਹਨਾਂ ਦੇ ਬੁਲਾਰੇ ਕਹਿੰਦੇ ਨੇ ਅੱਜ ਕੱਲ੍ਹ ਇਹ ਕਹਿੰਦੇ ਇੱਕ ਮੁੱਖ ਮੰਤਰੀ ਦੀ ਕੁਰਸੀ ਰਹਿ ਗਈ ਸੀ ਇੱਕ ਪ੍ਰਧਾਨਗੀ ਦੀ ਇੱਕ ਸਮਝ ਲਓ ਨਾ ਮੈਂ ਇਹਦੇ ਲਈ ਪਹਿਲਾਂ ਟਰਾਈ ਕੀਤਾ ਜਾਂ ਪ੍ਰਧਾਨ ਬਣਨ ਲਈ ਟਰਾਈ ਕੀਤਾ ਜਾਂ ਮੁੱਖ ਮੰਤਰੀ ਨਾ ਮੈਂ ਕੋਈ ਪ੍ਰਕਾਸ਼ ਨਹੀਂ ਪਾਦਾ ਇੱਕ ਮਿੰਟ ਸੁਣ ਲਓ ਨਾ ਮੈਂ ਕਦੇ ਪ੍ਰਧਾਨਗੀ ਲਈ ਨਾ ਕਦੇ ਮੁੱਖ ਮੰਤਰੀ ਨਾ ਮੇਰੀ ਇੱਛਾ ਸੀ ਕਦੇ ਨਾ ਮੈਂ ਅੱਜ ਮੇਰੀ ਇੱਛਾ ਲੇਕਿਨ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਤੋਂ ਇੰਨਾ ਪੁੱਛ ਲਿਓ ਵੀ ਇੱਕ ਪਾਸੇ ਸਾਡੀਆਂ ਕੁਰਬਾਨੀਆਂ ਇੱਕ ਪਾਸੇ ਸਾਡੀ ਪਾਰਟੀ ਨੂੰ ਦੇਣ ਇੱਕ ਵੇਲੇ ਸਾਡੀਆਂ ਜੇਲ੍ਹਾਂ ਅਤੇ ਇੱਕ ਪਾਸੇ ਉਹ ਦਿਨ ਮਾੜੇ ਜਿਹੜੇ ਅਸੀਂ ਸਾਇਆਂ 'ਚ ਜਿਉਂਦੇ ਰਹੇ ਅਤੇ ਇੱਕ ਪਾਸੇ ਉਹ ਲੋਕ ਨੇ ਜਿਹੜੇ ਸਾਡੇ 'ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਕੋਈ ਮੰਗ ਕੇ ਨਹੀਂ ਲਈ ਅਸੀਂ ਕੋਈ ਭੀਖ ਨਹੀਂ ਲਈ ਅਸੀਂ ਆਪਦੀ ਕੁਰਬਾਨੀਆਂ ਦੇ ਸਸਤੇ ਸਾਨੂੰ ਦੇਣਾ ਪਿਆ ਇਸ ਕਰਕੇ ਇਹ ਨਹੀਂ ਹੈ ਕਿ ਅਸੀਂ ਕਿਸੇ ਤੋਂ ਭੀਖ ਮੰਗ ਕੇ ਲਈ ਹੈ ਉਹ ਭੀਖ ਮੰਗਦੇ ਹੋਣਗੇ ਕੋਈ ਹੋਰ ਮੰਗਦੇ ਹੋਣਗੇ ਉਹਨਾਂ ਤੋਂ ਕਦੇ ਪੁੱਛਦਾ ਰਿਹਾ ਵੀ ਉਹਨਾਂ ਦੀ ਕਿੰਨੀ ਕੁਰਬਾਨੀ ਹੈ ਬਿਲਕੁਲ ਕੀ ਅਕਾਲੀ ਦਲ ਦੀ ਦੇਣ ਹੈ ਉਹਨਾਂ ਦੀ ਜਿਹੜੇ ਕੁਐਸਚਨ ਕਰਦੇ ਨੇ ਬਿਲਕੁਲ ਇਸ ਕਰਕੇ ਮੈਂ ਸਮਝਦਾ ਕਹਿੰਦੇ ਰਹਿਣਗੇ ਵਕਤ ਬਤਾਏਗਾ ਮੈਂ ਅੱਜ ਨਹੀਂ ਕਹਿੰਦਾ ਕਿ ਅਸੀਂ ਬਹੁਤ ਕੁਛ ਕਰਤਾ ਜਾਂ ਕਰ ਲਵਾਂਗੇ ਤੁਹਾਨੂੰ ਬਹੁਤ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ ਨਹੀਂ ਸੰਭਾਵਨਾ ਮੈਨੂੰ ਇਹ ਹੈ ਕਿ ਲੋਕ ਵਿਸ਼ਵਾਸ ਕਰਨਗੇ ਵਿਸ਼ਵਾਸ ਪੈਦਾ ਕਰਨਾ ਉਹ ਸਾਡਾ ਡਿਊਟੀ ਹੈ ਲੋਕਾਂ 'ਚ ਵਿਸ਼ਵਾਸ ਜਿੰਨਾ ਚਿਰ ਪੈਦਾ ਨਹੀਂ ਹੁੰਦਾ ਮੈਂ ਸਮਝਦਾ ਸਾਡੀ ਕੋਈ ਗੱਲ ਨਹੀਂ ਬਣਨੀ ਕੱਲ੍ਹ ਵੀ ਮੈਂ ਕਿਹਾ ਸੀ ਵਿਸ਼ਵਾਸ ਪੈਦਾ ਕਰੀਏ ਬਹੁਤ ਤਜਰਬੇ ਹੋ ਕੇ ਦੇਖ ਲਏ ਤਜਰਬੇ ਲੋਕਾਂ ਤੋਂ ਔਖੇ ਹੋਏ ਹੋਏ ਨੇ ਜੋ ਮੈਂ ਉਹਨੂੰ ਕਹਿਣਾ ਨਹੀਂ ਚਾਹੁੰਦਾ ਬਰਗਾੜੀਆ ਵਾਲਾ ਕਿੱਡਾ ਤਜਰਬਾ ਸੀ ਉਹ ਤੋਂ ਪਹਿਲਾਂ ਸਰਬੱਤ ਖਾਲਸਾ ਲਈ ਉਹਦਾ ਕਿੱਡਾ ਤਜਰਬਾ ਸੀ ਲੋਕਾਂ ਦਾ ਕਿਉਂ ਵਿਸ਼ਵਾਸ ਉੱਠਿਆ ਉਸ ਤਰ੍ਹਾਂ ਦਾ ਅਗਰ ਵਿਸ਼ਵਾਸ ਸਾਡੇ ਤੋਂ ਉੱਠੇਗਾ ਤਾਂ ਨੈਚੁਰਲੀ ਅਸੀਂ ਫੇਲ ਹੋਵਾਂਗੇ ਜੇ ਲੋਕਾਂ ਦਾ ਸਾਡੇ 'ਤੇ ਵਿਸ਼ਵਾਸ ਹੋਏਗਾ ਤਾਂ ਅਸੀਂ ਕਾਮਯਾਬ ਹੋਵਾਂਗੇ ਧੰਨਵਾਦ ਢੀਂਡਸਾ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਟਾਈਮ ਦਿੱਤਾ ਤੁਸੀਂ ਡਿਟੇਲ 'ਚ ਗੱਲਬਾਤ ਕੀਤੀ ਔਰ ਤੁਸੀਂ ਉਹ ਗੱਲਾਂ ਕੀਤੀਆਂ ਜਿਹੜੀਆਂ ਅਕਸਰ ਨਹੀਂ ਵੀ ਹੁੰਦੀਆਂ ਮਤਲਬ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ 'ਤੇ ਜਰਨੈਲ ਸਿੰਘ ਭਿੰਡਰਾਂਵਾਲਾ ਬਾਰੇ ਤਾਂ ਇਹ ਸਨ ਸੁਖਦੇਵ ਸਿੰਘ ਢੀਂਡਸਾ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਅਸੀਂ ਚਾਹੁੰਦੇ ਸੀ ਕਿ ਸਾਰੇ ਮਸਲੇ 'ਤੇ ਗੱਲ ਹੋਵੇ ਔਰ ਜੋ ਸਵਾਲ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਗਰੁੱਪ 'ਚੋਂ ਜਾਂ ਬਾਕੀ ਥਾਵਾਂ ਤੋਂ ਸਵਾਲ ਵੀ ਉਹਨਾਂ ਨੂੰ ਹੋਣ ਔਰ ਪੁੱਛਿਆ ਜਾਵੇ ਕਿ ਜਾਣਾ ਕਿੱਧਰ ਨੂੰ ਆ ਇਹ ਰਾਹ ਕਿੱਧਰ ਨੂੰ ਜਾਂਦਾ ਇਹ ਰਾਹ ਕਿਤੇ ਜਾਏਗਾ ਜਾਂ ਨਹੀਂ ਜਾਏਗਾ ਤਾਂ ਸਵਾਲ ਇਹੀ ਆ ਕਿ ਆਉਣ ਵਾਲੇ ਦਿਨਾਂ 'ਚ ਅਕਾਲੀ ਰਾਜਨੀਤੀ
बदलेगी या नहीं बदलेगी, क्योंकि सुखबीर बादल कहते ने इत्थे ही सब दी मुक्ति है। तो हुण देखना यह है कि अकाली दल दे अंदर असली अकाली कौन है, तो यह एस जी पी सी दीआं चोणां ते 2022 दी चोण दसेगी। तुसी देख रहे सी प्राइम टाइम, धन्नवाद।